जी दोस्तों, रेडियो चन परदेसी तुसी सुन रहे हो। चन परदेसी रेडियो ते गगनदीप एक बार फिर तो हाजिर है प्रोग्राम लेके जिसका नाम है दीप लाइव शो। कहते नहीं कि हमेशा एक दूजे नूं समझण दी कोशिश करो, परखण दी नहीं, क्योंकि परखण दे नाल रिश्ते टुटदे ने ते समझण दे नाल रिश्ते मजबूत होंदे ने। सो गल ते बिल्कुल सही है, परखदे तां असीं उन्हां चीज़ां नूं आ ना जिन्हां ते सानूं विश्वास नहीं हुंदा। ते जे असीं किसे रिश्ते नूं परख रहे हां तां इहदा मतलब इह है कि साडे मन दे विच कोई ना कोई शक सुभा है उस रिश्ते दे बारे। तो फिर जो असी परखण परखाउण दे विच पै जांदे तां फिर रिश्ता किवें निभ सकदा, क्योंकि जे असी परखांगे तो फिर अगला भी सोचूगा ना कि परखण की कसवटी तो खरे उतरना या नहीं। तो जे मन च खोट है तो खरे नहीं उतरिया जाता। अच्छा, जे मन दे विच खोट नहीं है तो पता लगे कि कोई दूजा परख रहा है तो फिर कसवटी तो खरे उतरना औखा हो जाता, तो रिश्ते बचते नहीं है। सो इस करके कोशिश करया करो, रिश्तिया नूं परखो ना, उन्हां नूं समझो। जे कि समझ का फर्क लगता तो फिर समझ नूं समझ दे नाल मिलाउण दी कोशिश करो। अपने विचारां नूं जिथे किते उपर ने थले कर लो, थले ने तो उपर कर लो, बैलेंस जो बना लो तो रिश्ता कदे नहीं टुटूगा। हमेशा आपां कहिंदे आ ना कि रिश्ता दूसरे बंदे की गलती करके टुटिया, कदे अपनी गलती ते भी झात मार लैनी चाहीदी है, या फिर थोड़ा जिहा अपना सबर उस नूं मजबूत कर लो, रिश्ते बच जाते हैं। कोशिश होनी चाहीदी है रिश्तिआं नूं बचाउण दी। उम्मीद है तुहानूं सारिआं नूं अज दा विचार लग्या होगा चंगा। सो प्रोग्राम च की खास है, चलदे आ फिर प्रोग्राम दे अगले सिलसिले दे वल। हमेशा इस प्रोग्राम दे विच कुछ ना कुछ तुहाडे लई खास हुंदा, हमेशा तुसीं अपने विचारां दी सांझ भी पाउंदे हो। सो अज वी इस प्रोग्राम दे विच इक अजिहा ही विशा तुहाडे नाल लै के सांझा करन जा रहे हां। सो विशा सानूं साढ़े बचपन च वी लै जूगा, सानूं वड्डिआं नूं वी डराउण लग जूगा। हुण तुसीं सोचोगे कि डराउण वालीआं गल्लां तां जिंदगी च बहुत सारियां हुंदीआं ने, पर कोई गल नहीं, इह गल्लां नहीं है ये झूले ने। सो झूले बचपन तो ही साड़ी पहली पसंद रहे ने। मौका मिले किते पींघ दिखे तो असी जाके झूटना शुरू कर देंदे सी। ते जे किते भी पार्क दे विच ग्राउंड दे विच निक्के हुंदिआं नूं लगे हुए झूले दिख जाण तो ऐं लगता भी दुनिया की हर नेमत हर चीज़ जिहड़ी है सानूं मिल गई है, तो झूलिआं दे घर दे छड्ड देण ते फिर वापस आउण नूं जी नहीं करदा। अजकल दे बच्चिआं दी गल करिए तां सेम हालात उही ने, पर ज्यों ज्यों असीं वड्डे हो जांदे आ तो झूलियां के प्रति जोड़ा सा आकर्षण है वह भी बदलता जाता है। कई बार तो सूँ व्डिया के झूले बड़े चंगे लगते हैं, पर अजक जो झूलियां की वरायटी देखिए तो बहुत वक्री तरह की है। दुनिया के अजे झूले भी आ गए हैं जिन्हों का नाम सुन के डर लगन लग जाता है, रोलर कोस्टर आ गए हैं। सो एडवेंचरस झूले जोड़े साड़ी जिंदगी का हिस्सा बन गए हैं। कदे तुम किसी झूले के उपर झूटे लए हो जिंदगी भर की याद बन के तेजे चल पे हो। सो अज के इस मंच से ना झूलियां के नाल जुड़ियां गल्लां सांझियां करांगे। कदे नन्हे मुन्ने बच्चों ने जिद करके किसी झूले ते बिठाता होवे ते बाद च हालत खराब हो गई होवे, उहदी भी सांझ पायो। कदे छोटे छोटे बच्चों नूं झूले करवाउण दे वास्ते ग्राउंड दे विच पार्क दे विच ले जांदे हो ते उत्थे बच्चे वीर जांदे ने ते मुड़ के कहिंदे वी असीं तां घरे ही नहीं जाणा ते असीं तां झूलियां ते बैठना ते फिर उहनां दे नाल किवें निपटदे हो। सो अज झूलियां दे नाल जुड़ियां गल्लां एक बार फिर तो असीं बचपन दे विच झात मारांगे ते अपने वेले दे झूले किहो जे हुंदे सी, हुण किहो जे आ गए ने, कड़ियां तब्दीलियां झूलियां दे विच सानूं वेखण नूं मिलियां ने, ते जदों असीं झूले झूटदे हुंदे सी उस वेले दे किहो जिहे हालात हुंदे सी ते हुण किहो जे ने। ते हुण बच्चे जिहड़े ने उहनां नूं बहुत तरहां दी वरायटी दे झूले मिलदे ने, पर बच्चिआं कोले समां नहीं है उहनां झूलियां ते जाण दा। पुराने समें दे विच साडे कोले समां बहुत सी पर झूले नहीं हुंदे सी, ते झूले असीं कदे बणाउंदे हुंदे सी ना रस्सियां दे, ते जे रस्सियां नहीं मिलदियां सीगियां तो कपड़िया दी लीर पाड़ पाड़ के उन्होंने गुंद गुंद के मोटिया मोटिया रस्सियां बनाते ते ओ साडे झूले होंदे सी। अच्छा, झूले पैंदे कित्थे सी? किकरां दे निम्म दे उपर है ना, हुण ते ओ दरख्त ही नहीं, असीं झूले पावांगे कित्थे, पींगा कित्थे झूटांगे। सो प्रोग्राम दे विच अज इही गल्लां बातां दी सांझ, बहुत सारे साडे स्रोते जुड़ गए ने। सब तो पहले तो साडे नाल जुड़े हुए ने हरदयाल जी बोस्टन तों, फिर भीम सैन जी साडे नाल ने। सो दोनों स्रोतियां दे वल चलदे हां जी, कॉल दे जरिए ते मैसेज दे जरिए भी बहुत सारे साडे स्रोते आ गए ने जी। और अज इस प्रोग्राम दे वेड़े दे विच आपां पींघ पाई है, झूटे लै लै के आउणा तुसीं प्रोग्राम च, फिर सानूं गल्लां दसनियां ने। ते चलदे आ जी हरदयाल जी वल जो प्रोग्राम दे नाल जुड़ गए ने। वैसे बोस्टन तों जुड़दे ने पर अज इंडिया तों साडे नाल प्रोग्राम च सांझ बना रहे ने, और पिंड इहनां दा सिंबली याद कर लो क्योंकि तुहानूं जरूरत पैणी आ। सो स्वागत हरदयाल जी प्रोग्राम च। ਸਤਿ ਸ੍ਰੀ ਅਕਾਲ ਗਗਨ ਜੀ ਤੇ ਸਾਰਿਆਂ ਨੂੰ ਪਿਆਰ ਪੂਰਨ ਸਤਿ ਸ੍ਰੀ ਅਕਾਲ ਜੀ ਜੀ। ਵਾਹਿਗੁਰੂ ਸਾਰਿਆਂ ਚੜ੍ਹਦੀ ਕਲਾ ਦੇਖੋ ਜੀ, ਤੰਦਰੁਸਤ ਵੀ ਬਖ ਜੀ ਸਾਰਿਆਂ ਨੂੰ, ਸਾਰੇ ਗਲ ਗੁਲ ਖਰਾਬ ਹੋ ਜਾਓ ਸਾਰਿਆਂ ਦੇ, ਮੈਂ ਦੇਖਦਾ ਪਤਾ ਨਹੀਂ ਕਿਉਂ ਬਿਲਕੁਲ। ਹਰਦਿਆਲ ਜੀ ਤੁਸੀਂ ਬੇਫਿਕਰ ਹੋ, ਮੈਂ ਵੀ ਕੱਲ ਦੀਆਂ ਗੋਲੀਆਂ ਖਾਈ ਜਾਂਦੀ ਹਾਂ ਵੀ ਗਲਾ ਬੈਠ ਨਾ ਜਾਵੇ। ਇਹ ਕੋਈ ਪਤਾ ਨੀ ਕੀ ਗੱਲ ਹੈ, ਕੋਈ ਵਾਇਰਸ ਹੀ ਏਦਾਂ ਦੀ ਕੋਈ, ਬਟ
ਚਲੋ ਕੋਈ ਨੀ ਹੁਣ ਲਾਈਫ ਦੇ ਨਾਲ ਹੀ ਆ। ਹਾਂ ਪਹਿਲਾਂ ਤਾਂ ਮੈਂ ਤੁਹਾਡਾ ਨਾ ਮੈਸੇਜ ਦੇਖਿਆ ਤੇ ਉਹਦੇ ਵਿੱਚ ਸ਼ਾਇਦ ਇੱਕ ਮਿਸਟੇਕ ਸੀ ਝੁੱਲੇ ਮੇਰੇ ਕੋਲ ਦੋ ਮੈਸੇਜ ਪਹੁੰਚੇ ਸਾਰੇ ਸਰੋਤੇ ਪੁੱਛ ਰਹੇ ਸੀ ਵੀ ਕਿਤੇ ਚੁੱਲ੍ਹਾ ਤਾਂ ਨੀ ਹੈ ਰੋਟੀਆਂ ਪਕਾਉਣ ਵਾਲਾ ਚੁੱਲ੍ਹੇ ਉਹ ਥੋੜਾ ਹੋ ਗਿਆ ਨਾ ਇੱਕ ਥੱਲੇ ਔਂਕੜ ਦਲੌਂਕੜ ਚਾਹੀਦਾ ਸੀ ਨਾ ਹਾਂ ਚਲੋ ਸਰਾਵਾ ਕਹਿੰਦੇ ਸ਼ੇਰੂ ਵੀ ਕਹਿੰਦੇ ਉਹਦੇ ਨਾਲ ਪਰਨਾ ਬੰਨ ਕੇ ਦੋਨੇ ਪਾਸੇ ਤਾਂ ਛੋਟਾ ਬੱਚਾ ਉਹਦੇ ਵਿੱਚ ਪਾ ਦੇਣਾ ਤੇ ਥੋੜਾ ਬੜਾ ਹੋਣਾ ਤਾਂ ਉਹਨੂੰ ਕਹਿੰਦਾ ਹਲਾਈ ਜਾ ਲੈ ਹੁੰਦਾ ਸੀਗਾ ਜੀ ਦੇਖੋ ਬਿਲਕੁਲ ਚੁੱਲਾ ਸੀ ਉਹ ਹੋਮ ਮੇਡ ਔਰ ਹਰਦਿਆਲ ਜੀ ਹੁਣ ਦੇਖੋ ਵੀ ਜੇ ਆਪਾਂ ਬੱਚਿਆਂ ਨੂੰ ਸੈਂਪਲ ਦਿਖਾਉਣਾ ਹੋਵੇ ਤੇ ਮੈਨੂੰ ਲੱਗਦਾ ਉਹ ਵੀ ਔਖਾ ਹੋ ਗਿਆ ਕਿਉਂਕਿ ਹੁਣ ਤੇ ਮੰਜੇ ਬਾਹੀ ਵਾਲੇ ਜਿਹੜੇ ਉਹ ਗਾਇਬ ਹੋ ਗਏ ਸਾਡੇ ਘਰਾਂ ਚੋਂ ਤੇ ਹੁਣ ਤਾਂ ਲੋਹੇ ਦੇ ਮੰਜੇ ਆ ਗਏ ਨੇ ਪਰ ਉਹ ਹਾਂਜੀ ਕੋਈ ਉਹ ਚ ਕੋਈ ਜ਼ਿਆਦਾ ਬੜੀ ਗੱਲ ਨਹੀਂ ਸੀ ਕਿ ਪਰਨਾ ਲੈਣਾ ਉਹ ਉਦੋਂ ਤਾਂ ਖੱਦਰ ਦੇ ਪਰਨੇ ਹੁੰਦੇ ਸੀ ਤੇ ਉਹ ਸੈੱਡਾਂ ਤੇ ਲਮਕਾ ਕੇ ਉਹਦੇ ਵਿੱਚ ਬੱਚਾ ਪਾ ਦੇਣਾ ਉਹ ਤਾਂ ਸੇਫਟੀ ਬੜੀ ਹੁੰਦੀ ਕਿਉਂਕਿ ਉੱਪਰ ਨੂੰ ਉਹ ਡੂੰਘਾ ਬੱਚਾ ਹਾਂਜੀ ਉਸ ਤੋਂ ਬਾਅਦ ਫਿਰ ਪੀਂਘਾਂ ਪਾਣੀਆਂ ਜਿੱਦਾਂ ਪਿੱਪਲਾਂ ਦੇ ਨਾਲ ਸਾਡੇ ਪਿੰਡ ਚਟਾਲੀਆਂ ਹੁੰਦੀਆਂ ਸੀ ਬਹੁਤ ਉੱਥੇ ਪੀਂਘ ਪਾ ਕੇ ਰੱਖਣੀ ਅਸੀਂ ਮੈਂ ਛੋਟਾ ਛੋਟਾ ਮੈਨੂੰ ਛੋਟੇ ਨੂੰ ਯਾਦ ਕਿ ਸਾਡੇ ਘਰ ਪਿੱਪਲ ਬਹੁਤ ਬੜਾ ਹੁੰਦਾ ਸੀ ਉਸ ਵੇਲੇ ਰੱਸੇ ਵੀ ਨੀ ਸੀਗੇ ਸਾਡੇ ਬਾਪੂ ਨੇ ਉਹ ਮੁੰਜ ਕਹਿੰਦੇ ਹੁੰਦੇ ਮੁੰਜ ਦਾ ਬਾਣ ਉਹ ਲਿਆ ਕੇ ਕੁੱਟ ਕੇ ਨਾ ਸਾਡੇ ਘਰ ਆ ਜਾਣ ਕੇ ਏਦਾਂ ਸੀਗਾ ਵੀ ਉਹ ਨਾ ਬਾਅਦ ਆਲੇ ਦੁਆਲੇ ਲੋਕੀ ਆਉਂਦੇ ਹੁੰਦੇ ਸੀਗੇ ਸਾਡਾ ਘਰ ਇਸ ਹਿਸਾਬ ਨਾਲ ਸੀਗਾ ਉੱਥੇ ਬੜਾ ਮੋਟਾ ਨਾ ਲਾਜੀ ਵੱਟ ਕੇ ਮੈਨੂੰ ਛੋਟੇ ਹੁੰਦੇ ਨੂੰ ਯਾਦ ਉੱਥੇ ਫਿਰ ਉਹ ਪੀਂਘ ਪਾਈ ਬੜਾ ਉੱਚੀ ਸੀਗੀ ਤੇ ਫਿਰ ਅਸੀਂ ਖੇਤਾਂ ਚ ਚੱਲ ਗਏ ਤੇ ਖੇਤਾਂ ਦੇ ਵਿੱਚ ਵੀ ਅਸੀਂ ਪੀਂਘਾਂ ਪਾਈ ਰੱਖੀਆਂ ਤੇ ਕਾਫੀ ਚਿਰ ਪੀਂਘਾਂ ਉੱਥੇ ਰਹੀਆਂ ਸਾਡੇ ਰੱਸੇ ਨਾਲ ਬੰਨ ਕੇ ਜਿੱਦਾਂ ਵੀ ਸੀਗਾ ਤੇ ਬਾਅਦ ਫਿਰ ਚਲੋ ਹੁਣ ਇਹ ਨਿਆਣੇ ਵਾਸਤੇ ਉਹ ਆ ਗਿਆ ਜੀ ਆਪਣੇ ਕੀ ਕਹਿੰਦੇ ਉਹਨਾਂ ਨੂੰ ਜਿਹੜੇ ਹੁਣ ਛੋਟੇ ਆ ਚੁੱਲੇ ਆ ਗਏ ਹਾਂਜੀ ਤੇ ਉਹ ਹੁਣ ਜਿਹੜੇ ਆਪਣੇ ਘਰਾਂ ਵਿੱਚ ਵੀ ਉਹੀ ਹੋਣ ਲੱਗੇ ਉਹ ਪੋਰਟੇਬਲ ਹੀ ਜਾਂ ਪੱਕੇ ਪਾ ਕੇ ਉਹਦੇ ਉੱਪਰ ਝੂਲਾ ਬਣਾਇਓ ਆ ਤੇ ਸਾਰਾ ਨਾ ਯਾਦ ਇੱਕ ਵੱਡਾ ਝੂਲੇ ਦੀ ਆ ਉਹ ਮੈਂ ਲੰਡਨ ਗਿਆ ਸੀ ਅਸੀਂ ਗਰਮੀ ਵਿੱਚ ਤੇ ਲੰਡਨ ਜਿਹੜੇ ਸੀ ਉਹ ਯਾਦ ਬੜੀ ਵਧੀਆ ਜੀ ਬਿਲਕੁਲ ਈਵਨ ਕਿ ਹਰਦਿਆਲ ਜੀ ਜਦੋਂ ਮੈਂ ਅੱਜ ਇਹ ਟੋਪਿਕ ਡਿਸਾਈਡ ਕਰ ਰਹੀ ਸੀ ਨਾ ਤਾਂ ਸਭ ਤੋਂ ਪਹਿਲਾਂ ਮੇਰੇ ਮਨ ਦੇ ਵਿੱਚ ਖਿਆਲ ਵੀ ਲੰਡਨ ਆਈ ਦਾ ਹੀ ਆਇਆ ਸੀ ਮੈਂ ਕਿਹਾ ਵੇਖਾਂਗੇ ਵੀ ਸਾਡੇ ਕਿਹੜੇ ਕਿਹੜੇ ਸਰੋਤੇ ਨੇ ਜਿਹੜੇ ਉਸ ਝੂਲੇ ਦੇ ਐਕਸਪੀਰੀਅੰਸ ਨੂੰ ਕਰਕੇ ਆਏ ਨੇ ਤੇ ਕਿਹੋ ਜਿਹਾ ਲੱਗਦਾ ਫਿਰ ਉਸ ਝੂਲੇ ਦੇ ਵਿੱਚ ਸਾਰਾ ਦ੍ਰਿਸ਼ ਉਹ ਇੱਕ ਵੰਡਰ ਆ ਜੀ ਇੱਕ ਵੰਡਰ ਅਜੂਬਾ ਸੀ ਕਿਸਮ ਦਾ ਅਸੀਂ ਉਹਦੇ ਉੱਪਰ ਆ ਕੇ ਆਏ ਹਾਂ ਕਾਫੀ ਟਾਈਮ ਲੱਗਦਾ ਹੌਲ ਜਾਂਦਾ ਤੇ ਪੂਰਾ ਲੰਡਨ ਉੱਪਰੋਂ ਕਾਫੀ ਦਿਖਦਾ ਤੇ ਇੱਕ ਲਕਲੀ ਉਦਨ ਕਲੀਅਰ ਵੀ ਸੀਗਾ ਜੇ ਨਾ ਬੱਦਲ ਹੋਵੇ ਤਾਂ ਸ਼ਾਇਦ ਨਾ ਵਧੀਆ ਦੇਖੇ ਤਾਂ ਉਹ ਇੱਕ ਬੜੀ ਯਾਦਾਸ਼ਤ ਬੜੀ ਤਕੜੀ ਆ ਜੀ ਵੈਸੇ ਹੁਣ ਚਲੋ ਬੱਚਿਆਂ ਨੂੰ ਲੈ ਕੇ ਵੀ ਜਾਂਦੇ ਰਹਿੰਦੇ ਹਾਂ ਪਾਰਕਾਂ ਦੇ ਵਿੱਚ ਵੀ ਦੂਏ ਵਿੱਚ ਵੀ ਤੇ ਬੜਾ ਫਨ ਹੁੰਦਾ ਵੈਸੇ ਬੱਚਾ ਅੱਛਾ ਹਰਦਿਆਲ ਜੀ ਇੱਕ ਗੱਲ ਦੱਸੋ ਵੀ ਜਿਵੇਂ ਹੁਣ ਆਪਾਂ ਸੀਗੇ ਆਪਣੇ ਵੇਲੇ ਇੱਕ ਅੱਧੀ ਪੀਂਘ ਹੁੰਦੀ ਸੀ ਹਨਾ ਘਰ ਵੱਟੀ ਹੋਈ ਰੱਸੀ ਦੀ ਤੇ ਉਹਦੇ ਪਿੱਛੇ ਵੀ ਭੈਣ ਭਰਾ ਲੜਦੇ ਰਹਿੰਦੇ ਸੀ ਕਿ ਮੇਰੀ ਵਾਰੀ ਮੇਰੀ ਵਾਰੀ ਹੁਣ ਜਦੋਂ ਤੁਸੀਂ ਕਿਹਾ ਕਿ ਤੁਸੀਂ ਬੱਚਿਆਂ ਨੂੰ ਝੂਲਿਆਂ ਵਾਸਤੇ ਲੈ ਕੇ ਜਾਂਦੇ ਹੋ ਪਾਰਕਾਂ ਦੇ ਵਿੱਚ ਕਿ ਉੱਥੇ ਵੀ ਹੁਣ ਫਿਰ ਬੱਚਿਆਂ ਦੇ ਵਿੱਚ ਉਹੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲਦੀ ਹੈ ਜਿਹੜੀ ਆਪਣੇ ਵੇਲੇ ਹੁੰਦੀ ਸੀ ਬੱਚੇ ਜਾਂ ਹੁਣ ਤਾਂ ਫੇਰ ਕਰਦੇ ਆ ਤੇ ਲੜਦੇ ਵੈਸੇ ਐਕਚੁਅਲੀ ਸਾਡੇ ਅਮਰੀਕਾ ਦੇ ਵਿੱਚ ਜਿਹੜਾ ਬੰਦਾ ਝੂਲਦਾ ਉਹਨੂੰ ਕੋਈ ਕੁਝ ਕਹਿੰਦਾ ਨਹੀਂ ਹੈਗਾ ਅਸੀਂ ਇੰਡੀਆ ਚ ਤੋਂ ਹੈਲਾ ਬਦੇ ਉੱਥੇ ਮੰਨ ਲਓ ਕਿਸੇ ਦਾ ਬੱਚਾ ਝੂਲ ਰਿਹਾ ਨਾ ਤੁਹਾਨੂੰ ਕਹਿ ਨਹੀਂ ਸਕਦਾ ਕਿ ਹੁਣ ਮੇਰੀ ਟਰਨ ਆ ਨਹੀਂ ਉਹ ਵਿਹਲਾ ਹੋਊਗਾ ਤੁਹਾਨੂੰ ਵੇਟ ਕਰਨੀ ਪਊਗੀ ਤੇ ਹਾਂ ਆਪਣੇ ਬੱਚੇ ਭੈਣ ਭਰਾ ਹੋ ਉਹ ਤਾਂ ਕਹਿ ਸਕਦੇ ਵੀ ਹੁਣ ਮੈਨੂੰ ਕਰ ਦੇ ਤੇ ਉਹ ਹਾਂਜੀ ਜਾਂ ਫਿਰ ਹੁਣ ਜਿੱਦਾਂ ਪਾਰਕ ਜਿਹੜੇ ਆਪਣੇ ਉਹ ਵੰਡਰ ਪਾਰਕ ਆ ਉਹਨਾਂ ਵਿੱਚ ਲੈ ਕੇ ਜਾਂਦੇ ਤਾਂ ਉੱਥੇ ਤਾਂ ਫਿਰ ਵੇਟਿੰਗ ਲਾਈਨ ਹੁੰਦੀ ਆ ਵੈਸੇ ਵਧੀਆ ਵਧੀਆ ਟੋਪਿਕ ਤੁਹਾਡਾ ਕਿਆ ਬਾਤ ਹੈ ਬਹੁਤ ਬਹੁਤ ਸ਼ੁਕਰੀਆ ਹਰਦਿਆਲ ਜੀ ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਦੇਖੋ ਅਸੀਂ ਜਿਹੜਾ ਲੰਡਨ ਆਈ ਦੇ ਝੂਲੇ ਤੱਕ ਪਹੁੰਚ ਗਿਆ ਸੋ ਬਿਲਕੁਲ ਪਹਿਲਿਆਂ ਦੇ ਵਿੱਚ ਹੀ ਜਿਹੜਾ ਲੰਡਨ ਆਈ ਦੀ ਗੱਲ ਸੁਣਨ ਨੂੰ ਮਿਲੀ ਆ ਸੋ ਮੇਰੇ ਵੀ ਜ਼ਹਿਨ ਦੇ ਵਿੱਚ ਸੀ ਤੇ ਹੁਣ ਆਪਾਂ ਨਾ ਜਿਹੜੇ ਡੇਂਜਰਸ ਵਾਲੇ ਰੋਲਰ ਕੋਸਟਰ ਝੂਲੇ ਅੱਜ ਕੱਲ੍ਹ ਚੱਲੇ ਆ ਅੱਛਾ ਮੈਨੂੰ ਐਂ ਦੱਸੋ ਵੀ ਹਰਦਿਆਲ ਜੀ ਜੇ ਕਦੇ ਤੁਹਾਨੂੰ ਮੌਕਾ ਮਿਲੇ ਇਹ ਰਾਈਡ ਕਰਨ ਦਾ ਜਾਓਗੇ ਮੈਂ ਕੀਤੀ ਕਦੋਂ ਅੱਛਾ ਡਰ ਨੀ ਲੱਗਦਾ ਫਿਰ ਨਹੀਂ ਉਹ ਬਹੁਤ ਜ਼ਿਆਦਾ ਨੀ ਸੀਗੀ ਕਈ ਬਹੁਤ ਜ਼ਿਆਦਾ ਕੰਪਲੀਕੇਟਡ ਲੰਬੀਆਂ ਆ ਤੇ ਕੁਛ ਥੋੜੀਆਂ ਨੇ ਜਦੋਂ ਇੱਕ ਵਾਰੀ ਉਲਟੇ ਹੀ ਹੁੰਦੀ ਆ ਤਾਂ ਉੱਪਰ ਜਾਂਦੀ ਆ ਮੈਂ ਉਹ ਇੱਕ ਦੋ ਵਾਰੀ ਲਈ ਆ ਰਾਈਡ ਜੀ ਮੈਨੂੰ ਆਉਂਦਾ ਥੋੜੇ ਜਿਹੇ ਅੱਛਾ ਫੇਰ ਤੇ ਬਹੁਤ ਵਧੀਆ ਗੱਲ ਉਹ ਸਾਡੇ ਬੋਸਟਨ ਵੀ ਹੈਗੇ ਆ ਕੈਨਬਲੇਕ ਪਾਰਕ ਉਹ ਕਾਫੀ ਸਿੱਧਾ 60 ਮੀਲੇ ਤਾਂ 60 ਫੁੱਟ ਉੱਪਰ ਲੈ ਜਾਂਦੀ ਆ
ਤੇ ਉੱਪਰੋਂ ਜਾ ਕੇ ਫਿਰ ਉਹ ਥੱਲੇ ਟ੍ਰੇਨ ਜਿਹੀ ਬਣੀ ਉਹ ਸਿੱਟਦੀ ਥੱਲੇ ਜਾ ਕੇ ਫਿਰ ਉਹ ਫਿਰ ਸਟੈਪ ਬਾਏ ਸਟੈਪ ਉਹ ਥੱਲੇ ਜਾਂਦੀ ਆ। ਅੱਛਾ ਐ ਨਹੀਂ ਲੱਗਦਾ ਵੀ ਇੱਕ ਵਾਰ ਤਾਂ ਜਿਵੇਂ ਜਾਨ ਜੀ ਨਿਕਲ ਗਈ? ਰਾਈਟ ਰਾਈਟ ਇੱਕ ਵਾਰੀ ਹੁੰਦਾ ਲੇਕਿਨ ਉਹ ਵੀ ਉਹ ਪੁੱਠੀ ਨਹੀਂ ਹੁੰਦੀ, ਇੱਕ ਹੋਰ ਸੀ ਉਹ ਉੱਪਰ ਜਾ ਕੇ ਨਾ ਉਲਟੀ ਹੋ ਕੇ ਫਿਰ ਸਿੱਧੀ ਹੋ ਜਾਂਦੀ ਆ ਤੇ ਉਹ ਥੋੜਾ ਪਰ ਪਹਿਲਾਂ ਪਹਿਲਾਂ ਲੱਗੇ ਮੈਂ ਕਾਫੀ ਰਾਈਡ ਮੈਂ ਲੈਂਦਾ ਰਹਿੰਦਾ ਨਾਲੇ ਮੈਨੂੰ ਪਸੰਦ ਆ। ਕੀ ਬਾਤ ਹੈ, ਸੋ ਬਹੁਤ ਵਧੀਆ ਲੱਗਿਆ ਹਰਦੈਲ ਜੀ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾ ਕੇ। ਸੋ ਬਿਲਕੁਲ ਦੇਖੋ ਅਸੀਂ ਰਾਈਡ ਤੱਕ ਵੀ ਪਹੁੰਚ ਗਏ ਜਿਹੜੀਆਂ ਅੱਜ ਕੱਲ੍ਹ ਬੜੀਆਂ ਫੇਮਸ ਨੇ, ਕਿਤੇ ਵੀ ਚਲੇ ਜਾਓ ਝੂਲਿਆਂ ਦੇ ਉੱਪਰ ਰਾਈਡ ਕਰਨ ਨੂੰ ਮਿਲ ਜਾਂਦੀਆਂ ਨੇ। ਬਹੁਤ ਸਾਰੀਆਂ ਰਾਈਡਸ ਹੁੰਦੀਆਂ ਨੇ ਡਰਾਉਣ ਵਾਲੀਆਂ, ਬਹੁਤ ਸਾਰੀਆਂ ਰਾਈਡਸ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਬਹੁਤ ਜ਼ਿਆਦਾ ਰੋਮਾਂਚ ਦੇ ਵਿੱਚ ਲੈ ਜਾਂਦੀਆਂ ਨੇ। ਭੀਮ ਸੈਨ ਜੀ ਸਾਡੇ ਨਾਲ ਜੁੜੇ ਹੋਏ ਆ, ਪਹਿਲਾਂ ਆਪਾਂ ਭੀਮ ਸੈਨ ਜੀ ਵੱਲ ਚੱਲਾਂਗੇ, ਫਿਰ ਕੁਲਵੰਤ ਜੀ ਆ ਗਏ ਨੇ ਇਟਲੀ ਤੋਂ, ਕੁਲਵੰਤ ਜੀ ਨਾਲ ਸਾਂਝ ਬਣਾਵਾਂਗੇ ਅਤੇ ਫਿਰ ਤੁਹਾਡੇ ਜਿੰਨੇ ਵੀ ਮੇਰੇ ਕੋਲ ਮੈਸੇਜ ਪਹੁੰਚੇ ਉਹਨਾਂ ਦੀ ਸਾਂਝ ਪਾਵਾਂਗੇ। ਸੋ ਸਵਾਗਤ ਭੀਮ ਜੀ ਪ੍ਰੋਗਰਾਮ 'ਚ। ਸਭ ਤੋਂ ਪਹਿਲਾਂ ਤਾਂ ਮੈਂ ਹਰਦਿਆਲ ਜੀ ਨੂੰ ਆਉਣ ਵਾਲੇ ਪ੍ਰੋਗਰਾਮ ਦੀਆਂ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਭੇਜਦਾ ਜੀ ਜੀ, ਔਰ ਨਾਲ ਹੀ ਮੈਂ ਸ਼ਗਨ ਭੇਜਤਾ। ਮੈਂ ਇਹ ਨੀ ਦੱਸਦਾ ਕਿਹਨੂੰ ਪੜਾਇਆ, ਕਿੰਨੇ ਪੜਾਏ ਆ, ਉਹ ਪ੍ਰੋਗਰਾਮ ਤੋਂ ਬਾਅਦ ਮੈਂ ਪੁੱਛੂਗਾ। ਜਿੰਨੀ ਤੁਸੀਂ ਮਿਠਾਈ ਭੇਜੋਗੇ ਮੈਂ ਦੇਖਦਾ ਜੀ ਮੇਰੇ ਕੋਲ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ, ਤਾਂ ਮੈਂ ਨਾਲ ਹੀ ਦੱਸੂਗਾ ਕਿਹਦੇ ਕੋਲ ਭੇਜੀ ਹੈ। ਤੇ ਬਾਕੀ ਤੁਸੀਂ ਝੂਲਿਆਂ ਦੀ ਗੱਲ ਕੀਤੀ ਹੈ ਜੀ, ਝੂਲੇ ਸਾਡੇ ਵੇਲੇ ਮੈਂ ਪਿੱਛੇ ਜਾਵਾਂ 45 ਸਾਲ ਸਕੂਲ ਦੇ ਵਿੱਚ ਕੀ ਸੀ, ਉਹ ਤੁਸੀਂ ਦੇਖਾ ਹੋਊਗਾ ਕਿ ਪੈਪ ਦੇ ਉੱਤੇ ਨਾ ਫੱਟਾ ਲੱਗਿਆ ਹੁੰਦਾ, ਦੋਨਾਂ ਪਾਸੇ ਬਹਿੰਦੇ, ਇੱਕ ਜਣਾ ਛਾਲ ਮਾਰੀ ਤਾਹ ਨੂੰ ਜਾਂਦਾ, ਦੂਜਾ ਥੱਲੇ ਨੂੰ ਆਉਂਦਾ ਸੀ। ਬਿਲਕੁਲ ਠੀਕ ਹੈ ਜੀ, ਉਹਦੇ ਅਸੀਂ ਵਧੀਆ ਛੱਤਾਂ ਖਾਧੀਆ, ਤੇ ਇੱਕ ਝੂਲਾ ਲੱਗਿਆ ਹੁੰਦਾ ਜੀ ਪੌੜੀ ਚੜ ਕੇ ਆਪਣਾ ਤਾਹ ਜਾਂਦੇ ਜੀ, ਉੱਤੇ ਬੈਠ ਕੇ ਰੁੜ ਕੇ ਆਉਂਦੇ ਸੀਗੇ। ਅੱਛਾ ਪਹਿਲਾਂ ਮੈਨੂੰ ਇਹ ਦੱਸੋ ਵੀ ਜਿਹੜਾ ਉਹ ਤਾਹ ਜਾਂਦਾ ਸੀ ਥੱਲੇ ਜਾਂਦਾ ਸੀ, ਉਹਦੇ ਚ ਹਮੇਸ਼ਾ ਜਿਹੜਾ ਭਾਰ ਹੈ ਨਾ ਬਰਾਬਰ ਦਾ ਹੋਣਾ ਚਾਹੀਦਾ, ਤੁਹਾਨੂੰ ਮਿਲ ਜਾਂਦਾ ਸੀ ਕੋਈ ਤੁਹਾਡੇ ਭਾਰ ਦੇ ਨਾਲ ਬਰਾਬਰ ਵਾਲਾ? ਉਹ ਬਰਾਬਰ ਦੇ ਵਿੱਚ ਪਤਾ ਕੀ ਹੁੰਦਾ ਸੀਗਾ, ਬਰਾਬਰ ਦੇ ਜੇ ਕੋਈ ਹਲਕਾ ਭਾਰਾ ਹੁੰਦਾ ਸੀ ਉਹ ਛਾਲ ਮਾਰਦਾ ਸੀਗਾ, ਜਿਹੜਾ ਉਹ ਦੂਜਾ ਤਾਹ ਚੱਕ ਜਾਂਦਾ ਜੀ, ਜਦੋਂ ਤਾਹ ਵਾਲਾ ਥੱਲੇ ਆਉਂਦਾ ਜੀ ਉਦੋਂ ਪਤਾ ਲੱਗਦਾ ਬੁੜਕ ਕੇ ਕਿੱਥੇ ਪੈ ਪੀ। ਬਿਲਕੁਲ ਭੀਮ ਜੀ, ਔਰ ਉਹ ਸਭ ਤੋਂ ਜ਼ਿਆਦਾ ਜਿਹੜਾ ਡਰਾਵਣਾ ਦ੍ਰਿਸ਼ ਹੁੰਦਾ ਸੀਗਾ ਜਦੋਂ ਕੋਈ ਉੱਤਰ ਜਾਂਦਾ ਸੀ ਤੇ ਇੱਕ ਬੰਦਾ ਉਸੇ ਝੂਲੇ ਦੇ ਉੱਪਰ ਟੰਗਿਆ ਜਾਂਦਾ ਸੀ। ਬਿਲਕੁਲ ਖਤਰਨਾਕ ਜੀ, ਉਹ ਸਭ ਤੋਂ ਖਤਰਨਾਕ ਉਹ ਸੀਗਾ। ਬਿਲਕੁਲ, ਉਸ ਤੋਂ ਬਾਅਦ ਤਾਂ ਕੀ ਹੈ ਵੀ ਤੁਸੀਂ ਦੇਖਿਆ ਹੋਊਗਾ ਰੈੱਡ ਕ੍ਰੋਸ ਦਾ ਮੇਲਾ ਲੱਗਦਾ ਹੁੰਦਾ ਪੁਗਰਾ ਸਿਨੇਮੇ ਕੋਲੇ, ਜਿਹਦੇ ਚ ਪਾਣੀ ਦੇ ਵਿੱਚ ਛਾਲ ਹੀ ਮਾਰਦਾ ਹੁੰਦਾ ਬੰਦਾ, ਉਹ ਵੀ ਤਕਰੀਬਨ ਮੰਨ ਕੇ ਚਲੋ 40 ਸਾਲ ਪਿੱਛੇ ਦੀ ਗੱਲ ਮੈਂ ਕਰ ਰਿਹਾ। ਉਦੋਂ ਕੀ ਸੀ ਝੂਲੇ, ਉਦੋਂ ਵੀ ਝੂਲੇ ਲੈਂਦੇ ਹੁੰਦੇ ਸੀ, ਉਹ ਕਹਿੰਦੇ ਨਾ ਜਿਹੜਾ ਦਿਲ ਹੈ ਦਿਲ ਢਿੱਡ ਚ ਆ ਜਾਂਦਾ ਸੀਗਾ, ਤੇ ਕਈਆਂ ਦਾ ਤਾਂ ਮਾੜਾ ਮੇਰੇ ਵਰਗੇ ਦਾ ਜਿਹੜਾ ਢਿੱਡ ਵਾਲਾ ਸਮਾਨ ਸੀ ਉਹ ਬਾਹਰ ਆ ਜਾਂਦਾ ਸੀਗਾ। ਤਾਂ ਇਹ ਇਸ ਤਰ੍ਹਾਂ ਬਥੇਰਾ, ਅਗਲਾ ਕਹਿੰਦਾ ਮੀਂਹ ਤਾਂ ਆਇਆ ਨੀ, ਪਾਣੀ ਆ ਕਿੱਧਰੋਂ ਆ ਗਿਆ, ਇਹ ਨੀ ਪਤਾ ਵੀ ਪਾਣੀ ਕਿੱਧਰੋਂ ਆਈ ਜਾਂਦਾ, ਇਸ ਤਰ੍ਹਾਂ ਦਾ ਵੀ ਹੋ ਜਾਂਦਾ ਸੀਗਾ। ਕੁਦਰਤੀ ਤੌਰ ਤੇ ਸਾਡਾ ਸਰੀਰ ਰਿਐਕਟ ਕਰਦਾ ਤੇ ਵਾਕਈ ਉਸ ਵੇਲੇ ਕੋਈ ਬੋਲ ਵੀ ਨੀ ਸਕਦਾ ਤੇ ਬੋਲਣਾ ਵੀ ਨੀ ਚਾਹੀਦਾ ਕਿਉਂਕਿ ਡਰ ਹੁੰਦਾ ਜੀ। ਸੋ ਇੰਨਾ ਜ਼ਰੂਰ ਕਹਾਂਗੇ ਕਿ ਅਜਿਹੇ ਝੂਲਿਆਂ ਤੇ ਨਾ ਜਾਓ ਜਿਨ੍ਹਾਂ ਨੂੰ ਵੇਖ ਕੇ ਤੁਹਾਨੂੰ ਡਰ ਲੱਗਦਾ। ਖਤਰਨਾਕ ਆ ਗਈ ਜੇ ਬਾਈ ਦੱਸ ਕੇ ਗਏ ਨਾ, ਹੁਣ ਤਾਂ ਬਹੁਤ ਕਦਰ ਆ ਗਏ, ਹੁਣ ਤਾਂ ਦੇਖ ਕੇ ਹੀ ਡਰ ਲੱਗਦਾ, ਚੜ੍ਹਨਾ ਤਾਂ ਬਹੁਤ ਦੂਰ ਦੀ ਗੱਲ। ਭੀਮ ਜੀ ਸਹੀ ਗੱਲ ਹੈ, ਸੋ ਹੁਣ ਜਿਹੜੀਆਂ ਰਾਈਡਸ ਆ ਗਈਆਂ ਨੇ ਉਹਨਾਂ ਨੂੰ ਦੇਖ ਕੇ ਡਰ ਲੱਗਦਾ। ਔਰ ਸਭ ਤੋਂ ਵੱਧ ਜੇ ਆਪਾਂ ਇੰਡੀਆ ਦੀ ਗੱਲ ਕਰੀਏ ਜਾਂ ਸਾਡੇ ਭਾਰਤ ਦੀ ਗੱਲ ਕਰੀਏ, ਇੱਥੇ ਜਿਹੜੇ ਝੂਲੇ ਲੱਗਦੇ ਨੇ ਸੇਫਟੀ ਪੱਖੋਂ ਵੀ ਤੁਹਾਨੂੰ ਡਰਾਉਂਦੇ ਰਹਿੰਦੇ ਨੇ। ਸੋ ਲੱਗਦਾ ਹੈ ਕਿ ਜੇ ਬਾਈ ਚਾਂਸ ਕਿਤੇ ਕੋਈ ਸਕਰੂ ਖੁੱਲ ਗਿਆ ਝੂਲੇ ਦਾ ਤੇ ਫਿਰ ਪਤਾ ਨਹੀਂ ਇਨਸਾਨ ਕਿੱਥੇ ਜਾ ਪਹੁੰਚਣਾ, ਕਿਉਂਕਿ ਬਹੁਤ ਸਾਰੇ ਹਾਦਸੇ ਵੀ ਜਿਹੜੇ ਝੂਲਿਆਂ ਦੇ ਨਾਲ ਜੁੜੇ ਹੋਏ ਹੋਏ ਨੇ ਅਜਿਹੇ ਜਿਹੜੇ ਸਾਨੂੰ ਡਰਾ ਦਿੰਦੇ ਨੇ। ਕਿਉਂਕਿ ਮੇਰੀ ਯਾਦ ਹੈ ਜਦੋਂ ਰਤੀਏ ਤੋਂ ਵਿਆਹ ਕੇ ਲਿਆ ਸੀ ਨਾ, ਨਵਾਂ ਨਵਾਂ ਵਿਆਹ ਹੋਇਆ ਸੀ 86 ਚ, ਤਾਂ ਉਦੋਂ ਮੇਲਾ ਲੱਗਿਆ ਹੋਇਆ ਸੀ, ਉਹ ਤੁਹਾਡੀ ਭਾਬੀ ਨੂੰ ਮੈਂ ਲੈ ਗਿਆ ਤੇ ਜਦੋਂ ਝੂਲੇ ਚ ਕੀ ਸੀ, ਉਦੋਂ ਝੂਲਾ ਕਿਹੜਾ ਸੀ, ਉੱਤੋਂ ਛੱਡਦੇ ਥੱਲੇ ਪਾਣੀ ਚ ਜਾਂਦਾ ਸੀ ਬੰਦਾ ਘੁੰਮਦਾ ਘੁੰਮਦਾ, ਉਹਨੂੰ ਇੱਕ ਵਾਰੀ ਛੱਡਿਆ ਸੀ, ਮੁੜ ਕੇ ਉਹਨੇ ਝੂਲੇ ਵਾਸਤੇ ਨੀ ਕਿਹਾ ਮੈਂ ਝੂਲਾ ਲੈਣਾ। ਸੋ ਵਾਕਈ ਭੀਮ ਜੀ ਜਦੋਂ ਇੱਕ ਵਾਰ ਆਪਣੇ ਮਨ ਦੇ ਵਿੱਚ ਡਰ ਬੈਠ ਜਾਂਦਾ ਨਾ ਝੂਲਿਆਂ ਤੋਂ ਤੇ ਫਿਰ ਦੁਬਾਰਾ ਜੀ ਵੀ ਨਹੀਂ ਕਰਦਾ। ਸੋ ਗੱਲ ਤੁਹਾਡੀ ਸਹੀ ਹੈ। ਸੋ ਕਈ ਤੁਸੀਂ ਕਿੱਕਰਾਂ ਦੀ ਗੱਲ ਕੀਤੀ ਹੈ, ਕਿੱਕਰਾਂ ਦੇ ਹੁਣ ਸਾਡੇ ਕੀ ਸੀ, ਅੱਗੇ ਘਰਾਂ ਚ ਕੀ ਹੁੰਦਾ ਜੀ, ਛੱਤ ਤੇ ਸਰੀਆ ਪਾਇਆ ਹੁੰਦਾ, ਟੋਕਰਾ ਟੰਗਿਆ ਹੁੰਦਾ ਸੀਗਾ, ਤੁਹਾਡੇ ਯਾਦ ਹੋਊਗਾ। ਬਿਲਕੁਲ, ਉਹ ਟੋਕਰੇ ਚ ਵੀ ਝੂਟੇ ਲੈਂਦੇ ਰਹੇ ਅਸੀਂ। ਹਾਂ ਵਾਕਈ ਭੀਮ ਜੀ, ਔਰ ਟੋਕਰੇ ਦੇ ਵਿੱਚ ਵੀ, ਔਰ ਜਿਹੜੇ ਸਾਈਕਲ ਦੇ ਟਾਇਰ ਹੁੰਦੇ ਸੀ ਨਾ, ਉਹਨਾਂ ਨੂੰ ਵੀ ਰੱਸੀਆਂ ਦੇ ਨਾਲ ਬੰਨ ਕੇ ਜਿਹੜਾ ਵਿੱਚ ਟੋਕਰਾ ਜਾਂ ਬੱਠਲ ਰੱਖ ਕੇ ਝੂਲਾ ਬਣਾਇਆ ਜਾਂਦਾ ਸੀ। ਉਹ ਵੀ ਬਣਾਇਆ ਜਾਂਦਾ ਸੀ, ਟੋਕਰੇ ਕੀ ਸੀ, ਟੋਕਰੇ ਪੁਰਾਣੇ ਘਰਾਂ 'ਚ ਟੰਗੇ ਹੁੰਦੇ ਸੀ, ਉਦੋਂ ਤਕਰੀਬਨ ਹਰ ਘਰ ਦੇ ਹੁੰਦੇ ਸੀ, ਉਹ ਕੀ ਆ ਬੋਈਏ ਬਣਦੇ, ਜਿਹੜੇ ਬੋਈਏ ਬਣਾਉਂਦੇ ਉਹ ਵੀ ਉਹਦੇ 'ਚ ਪਾਉਂਦੇ, ਕੋਈ ਫਾਲਤੂ ਸਮਾਨ ਉਹ ਵੀ ਉਹਦੇ 'ਚ ਪਾਉਂਦੇ। ਬਿਲਕੁਲ ਬਿਲਕੁਲ, ਚਿੜੀਆਂ ਦੇ ਆਲਣੇ ਵੀ ਉਹਨਾਂ 'ਚ ਪੈਂਦੇ। ਖਿੱਚ ਕੇ ਚ ਦੂਰ ਕਰੇ ਉਹ ਗੋਲੀ ਲੈ ਲਓ ਤੁਸੀਂ, ਠੀਕ ਨੀ ਹੋਈ ਖਿੱਚ ਕੇ ਤੁਹਾਡੀ। ਸੋ ਖਿੱਚ ਖਿੱਚ ਦੂਰ ਨੀ ਹੋਈ ਹੈ, ਗਲਾ ਦਵਾਈਆਂ ਖਾਣ ਦੇ ਬਾਵਜੂਦ ਵੀ ਨਾ।
ਥੋੜਾ ਜਿਹਾ ਹੁਣ ਠੀਕ ਹੈ। ਸੋ ਬਿਲਕੁਲ ਤੁਹਾਡੀ ਰਾਏ ਜਿਹੜੀ ਹੈ ਸਰ ਮੱਥੇ 'ਤੇ, ਆਪਾਂ ਇਸ ਖਿਚਖਿਚ ਨੂੰ ਦੂਰ ਕਰਾਂਗੇ। ਸੋ ਬਹੁਤ ਵਧੀਆ ਲੱਗਿਆ ਪ੍ਰੋਗਰਾਮ ਦੇ ਨਾਲ ਤੁਸੀਂ ਸਾਂਝ ਬਣਾਈ ਅਤੇ ਸਾਨੂੰ ਝੂਲਿਆਂ ਦੇ ਵਿੱਚ ਲੈ ਕੇ ਗਏ, ਪੁਰਾਣੇ ਸਮੇਂ ਦੇ ਝੂਲੇ ਹੈ ਨਾ, ਜਿਹੜੇ ਵਾਕਈ ਹੋਮਮੇਡ ਹੁੰਦੇ ਸੀ ਅਤੇ ਬੜੀ ਖੁਸ਼ ਵੀ ਦਿੰਦੇ ਸੀ। ਅਤੇ ਸਾਡੇ ਨਾਲ ਇੱਕ ਹੋਰ ਸਰੋਤੇ ਜੁੜੇ ਨੇ, ਆਓ ਵੇਖਦੇ ਹਾਂ ਜੀ ਕੌਣ ਨੇ ਦਬੜੀ ਖਾਨਾ ਤੋਂ ਇਹ ਪਹੁੰਚੇ ਨੇ, ਨਾਮ ਕੀ ਹੈ, ਸਾਂਝ ਪਾ ਕੇ ਜਾਣਦੇ ਹਾਂ। ਸਵਾਗਤ ਜੀ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਗਗਨ ਜੀ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਤੁਹਾਡਾ? ਮੇਰਾ ਨਾਮ ਖੁਸ਼ਪ੍ਰੀਤ ਹੈ ਮੈਡਮ, ਦਬੜੀ ਖਾਨੇ ਤੋਂ ਬੋਲਦੇ ਹਾਂ ਜੀ। ਖੁਸ਼ਪ੍ਰੀਤ ਜੀ ਬਹੁਤ ਬਹੁਤ ਸਵਾਗਤ, ਤੇ ਮੈਨੂੰ ਲੱਗਦਾ ਵੀ ਪਹਿਲੀ ਵਾਰ ਤੁਹਾਡੀ ਆਵਾਜ਼ ਜਿਹੜੀ ਹੈ ਸਾਨੂੰ ਸੁਣਨ ਨੂੰ ਮਿਲੀ ਹੈ। ਸਭ ਤੋਂ ਪਹਿਲਾਂ ਤੇ ਤੁਹਾਡਾ ਨਿੱਘਾ ਜਿਹਾ ਸਵਾਗਤ ਸਾਡੇ ਇਸ ਪ੍ਰੋਗਰਾਮ ਦੇ ਵਿੱਚ, ਸਾਡੇ ਇਸ ਪਰਿਵਾਰ ਦੇ ਵਿੱਚ, ਸਾਡੇ ਇਸ ਮੰਚ ਤੇ। ਥੈਂਕ ਯੂ ਮੈਮ, ਥੈਂਕ ਯੂ, ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਮੈਂ ਨਾ ਹੁਣ ਨਾਲ ਨਾਲ ਤੁਹਾਡੇ ਤੋਂ ਵਾਅਦਾ ਚਾਹੁੰਦਾ ਕਿ ਹੁਣ ਸਾਨੂੰ ਰੋਜ਼ ਆਵਾਜ਼ ਸੁਣਾਇਆ ਕਰੋ ਅੱਗੇ ਪ੍ਰੋਗਰਾਮ 'ਚ। ਓਕੇ ਮੈਮ, ਤੇ ਮੈਂ ਤੁਹਾਨੂੰ ਝੂਲਿਆਂ ਬਾਰੇ ਦੱਸਣ ਲੱਗੀ ਸੀਗੀ ਵੀ ਅਸੀਂ ਵੀ ਗਏ ਸੀਗੇ ਮੇਲਾ ਦੇਖਣ। ਅੱਛਾ, 31 ਅਗਸਤ ਨੂੰ ਗਏ ਸੀਗੇ 22 ਦੇ ਵਿੱਚ ਹੀ। ਅੱਛਾ, ਤੇ ਮੈਮ ਸ਼ਾਮ ਰਾਤ ਦਾ ਟਾਈਮ ਸੀਗਾ ਤੇ ਉਪਰੋਂ ਮੀਂਹ ਪੈ ਰਿਹਾ ਸੀ ਤੇ ਬੇਟੀ ਜਦ ਕਰਨ ਲੱਗ ਗਈ ਵੀ ਝੂਲੇ ਦੇ ਵਿੱਚ ਬੈਠ ਕੇ ਝੂਟੇ ਲੈਣੇ ਆ, ਤੇ ਉਹ ਕਿਸ਼ਤੀ ਵਾਲਾ ਨੀ ਝੂਲਾ ਹੁੰਦਾ ਮੈਮ ਜਿਹੜਾ, ਉਹਦੇ ਵਿੱਚ ਬੈਠ ਗਏ। ਬੇਟਾ ਤਾਂ ਬੈਠਾ ਨਾ ਤਾਂ ਨੀਚੇ ਖੜਾ ਰਿਹਾ, ਅਸੀਂ ਤਿੰਨੋ ਜਾਣੇ ਬੈਠ ਗਏ, ਮੈਂ ਮੇਰੀ ਬੇਟੀ ਤੇ ਹਸਬੈਂਡ। ਅੱਛਾ, ਤੇ ਕਾਫੀ ਜਾਣੇ ਸੀ ਨਾਲ, ਆਂਢ ਗੁਆਂਢ ਦੇ ਗਏ ਹੋਏ ਸਾਰੇ ਬੈਠ ਗਏ। ਤੇ ਉਹਨਾਂ ਨੇ ਸਾਨੂੰ ਜਦੋਂ ਝੂਲਾ ਚੱਲਣ ਲੱਗਾ, ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਜਿਹਨੂੰ ਡਰ ਲੱਗਦਾ ਵੀ ਹੁਣ ਉਤਰ ਜਾਓ ਵੀ ਬਾਅਦ ਵਿੱਚ ਇਹ ਝੂਲਾ ਨੀ ਰੁਕੂਗਾ। ਅੱਛਾ, ਤੇ ਫਿਰ ਮੈਂ ਪਹਿਲਾਂ ਤਾਂ ਬੈਠ ਗਏ ਵਿੱਚ, ਤੇ ਜਦੋਂ ਇੱਕਦਮ ਉੱਪਰ ਨੂੰ ਜਾ ਕੇ ਨੀਚੇ ਨੂੰ ਆਵੇ ਮੈਮ, ਉਦੋਂ ਅੱਜ ਬਚਾਲਾ ਇੱਦੂ ਮੁੜ ਕੇ ਝੂਲੇ ਦੇ ਵਿੱਚ ਨੀ ਬੈਠਦੇ। ਬਿਲਕੁਲ ਖੁਸ਼ਪ੍ਰੀਤ ਜੀ, ਸੋ ਤੁਸੀਂ ਮੈਨੂੰ ਵੀ ਮੇਰੇ ਦਿਨ ਯਾਦ ਕਰਵਾ ਦੇ। ਇੱਕ ਵਾਰ ਮੈਂ ਵੀ ਉਸ ਝੂਲੇ ਦੇ ਵਿੱਚ ਬੈਠੀ ਸੀ ਔਰ ਮੈਨੂੰ ਲੱਗਦਾ ਵੀ ਦੁਬਾਰਾ ਆਪਾਂ ਉਸ ਝੂਲੇ ਦੇ ਨੇੜੇ ਦੇ ਵੀ ਨੀ ਲੰਘੇ। ਨਾ ਮੈਮ, ਮੈਂ ਤਾਂ ਨਾ ਸੌ ਲੱਗੇ ਅੱਗੇ ਸਾਡੇ ਚਾਚਾ ਜੀ ਬੈਠੇ ਤੇ ਨਾ ਤਾਂ ਚੀਕ ਮਾਰਨ ਜੋਗੇ, ਵੀ ਉਹ ਕਹਿਣਗੇ ਵੀ ਏਡੇ ਵੱਡੇ ਹੋ ਕੇ ਚੀਕਾਂ ਮਾਰਦੇ ਆ। ਤੇ ਮੈਂ ਤੇ ਮੇਰੀ ਬੇਟੀ ਅਸੀਂ ਦੋਨੋਂ ਇੱਕ ਦੂਜੇ ਨੂੰ ਪਕੜ ਕੇ ਬੈਠੇ ਵੀ ਜੇ ਨੀਚੇ ਗਏ ਬਸ ਗਏ, ਤੇ ਨੀਚੋ ਬੇਟਾ ਉੱਪਰ ਸਾਡੇ ਲਈ ਦੇਖੇ ਵੀ ਅੱਜ ਮੰਮੀ ਹੋਣੀ ਨੀਚੇ ਨੀ ਆਉਂਦੇ। ਤੇ ਬਾਕੀ ਮੈਮ ਇੱਦੂ ਮੁੜ ਕੇ ਕੰਨਾਂ ਨੂੰ ਲਾ ਲੇ, ਹੱਥ ਨਾ ਮੇਲੇ ਤੇ ਜਾਈਏ ਤੇ ਨਾ ਹੀ ਉਹ ਝੂਲੇ ਦੇ ਵਿੱਚ ਬੈਠੀਏ। ਵਾਕਈ ਖੁਸ਼ਪ੍ਰੀਤ ਜੀ, ਸੋ ਵਾਕਈ ਤੁਹਾਡੀ ਗੱਲ ਸੁਣ ਕੇ ਨਾ ਮੈਨੂੰ ਵੀ ਆਪਣੇ ਉਹ ਦਿਨ ਯਾਦ ਆ ਗਏ। ਸੋ ਗੱਲ ਤੁਹਾਡੀ ਸਹੀ ਹੈ, ਜਦੋਂ ਉਹ ਝੂਲਣਾ ਉੱਪਰ ਜਾਂਦਾ ਉਦੋਂ ਤਾਂ ਲੱਗਦਾ ਠੀਕ, ਪਰ ਜਦੋਂ ਥੱਲੇ ਆਉਂਦੇ ਉਦੋਂ ਐਂ ਲੱਗਦਾ ਵੀ ਪੈਰ ਵੀ ਨਾਲ ਨੀ ਹੈਗੇ। ਹੈ ਨੀ ਮੈਮ, ਉਹ ਜਾਣ ਕੇ ਨਾ ਉੱਕ ਤਾਂ ਉੱਪਰ ਬੈਠੇ ਸੀਗੇ, ਜਿਹੜੇ ਜ਼ਿਆਦਾ ਜਾਣੇ ਉਹ ਚੀਕਾਂ ਮਾਰਿਆ ਕਰਨ, ਐਂ ਲੱਗਿਆ ਕਰੀ ਉਹ ਨੀਚੇ ਡਿੱਗਦੇ ਆ ਡਿੱਗਦੇ ਆ। ਤੇ ਆਪ ਨੂੰ ਡਰ ਬਹੁਤ ਜ਼ਿਆਦਾ ਲੱਗਦਾ, ਜਦੋਂ ਆ ਕੇ ਬਸ ਉਹ ਰੁਕ ਗਿਆ ਨੀਚੇ ਉਤਰੇ, ਫੇਰ ਵਿੱਚ ਸਾਹ ਪਏ ਵੀ ਹੁਣ ਠੀਕ ਆ ਜਿਉਂਦੇ ਆ, ਸ਼ੁਕਰ ਹੈ ਬਚ ਗਏ। ਸਹੀ ਗੱਲ ਹੈ, ਬਚ ਗਏ। ਹਾਂਜੀ ਮੈਮ, ਇਹ ਯਾਦ ਪੁਰਾਣੇ ਝੂਲਿਆਂ ਦੀ ਗੱਲ ਕਰੀਏ, ਪਿੰਗ ਕਿੰਨੀ ਕੁ ਝੋਟੀ ਆ? ਬਹੁਤ ਮੈਮ, ਬਹੁਤ ਜ਼ਿਆਦਾ। ਕਿਹੜਾ ਦਰਖਤ ਹੁੰਦਾ ਸੀ ਘਰ ਦੇ ਵਿਹੜੇ ਚ? ਸਾਡੇ ਘਰ ਦੇ ਵਿੱਚ ਕਿੱਕਰ ਲੱਗੀ ਹੋਈ ਸੀਗੀ, ਤੇ ਬਸ ਜਦੋਂ ਸਕੂਲ ਤੋਂ ਆਉਣਾ ਬੈਗ ਸਾਈਕਲ ਤੇ ਹੀ ਹੁੰਦੇ ਸੀਗੇ। ਅੱਛਾ, ਤੇ ਲੜਾਈਆਂ ਵੀ ਹੁੰਦੀਆਂ ਹੋਣੀਆਂ? ਬਹੁਤ ਜ਼ਿਆਦਾ ਮੈਮ, ਮੇਰੀ ਸਿਸਟਰ ਸੀ ਮੇਰੇ ਤੋਂ ਵੱਡੀ, ਤੇ ਉਹਦੀ ਆਦਤ ਹੁੰਦੀ ਸੀ ਜਿੰਨਾ ਚਿਰ ਜਮਾ ਸਲੋ ਨੀ ਪੀਂਘ ਹੁੰਦੀ ਸੀ ਉਹਨਾਂ ਚਿਰ ਉਤਰਦੀ ਨੀ ਸੀ ਪੀਂਘ ਤੋਂ। ਅੱਛਾ, ਅਸੀਂ ਸਾਰਿਆਂ ਨੇ ਪਾਸੇ ਖੜੇ ਹੋਣਾ, ਉਹਨੂੰ ਕਹਿਣਾ ਉਤਰ ਜਾ, ਕਹਿਣਾ ਹਜੇ ਪੀਂਘ ਠੰਡੀ ਨੀ ਹੋਈ। ਤੇ ਬਹੁਤ ਜ਼ਿਆਦਾ ਮੈਮ, ਹੁਣ ਜਾਣੀ ਐਂ ਲੱਗਦਾ ਵੀ ਹੁਣ ਚੜਾ ਲਾਂਗੇ, ਨਹੀਂ ਹੁਣ ਨੀ ਪੀਂਘ ਚੜਦੀ। ਔਰ ਦੇਖੋ ਕਿੰਨੀ ਵੱਡੀ ਹੀਂਗ, ਔਰ ਬਿਲਕੁਲ ਫਲੈਟ ਕਰ ਦਿੰਦੇ ਸੀਗੇ, ਤੇ ਜੇ ਦਰਖਤ ਦੇ ਪੱਤੇ ਥੱਲੇ ਹੁੰਦੇ ਤੇ ਉਹ ਵੀ ਤੋੜ ਲਿਆਉਂਦੇ। ਉਹ ਵੀ ਤੋੜ ਲਿਆਉਣੇ, ਪੈਰ ਐ ਲੱਗਣਾ ਵੀ ਪੈਰ ਲਾ ਕੇ ਆਉਣਾ, ਫਲਾਨੀ ਟਾਣੀ ਲੌਂਕਦੀ ਉਹਨੂੰ ਪੈਰ ਲਾ ਕੇ ਫੇਰ ਵਾਪਸ ਆਉਣਾ, ਫੇਰ ਵਾਪਸ ਆਉਣਾ। ਔਰ ਹਿੰਮਤ ਵੀ ਹੁੰਦੀ ਸੀ, ਹੌਸਲਾ ਵੀ ਹੁੰਦਾ ਸੀ, ਤੇ ਡਰ ਵੀ ਨਹੀਂ ਲੱਗਦਾ ਸੀ। ਡਰ ਵੀ ਨਹੀਂ ਸੀ ਲੱਗਦਾ। ਵਾਕਈ, ਤੇ ਰੋਲਰ ਕੋਸਟਰ ਵਾਂਗੂ ਹੌਲ ਵੀ ਨਹੀਂ ਪੈਂਦੇ ਸੀ? ਅਸੀਂ ਜਦੋਂ ਆਏ ਘਰੇ ਤੇ ਬਾਅਦ ਦੂਜੇ ਦਿਨ ਸਾਰੀ ਲੇਡੀਜ਼ ਬੇਟੀਆਂ ਗੱਲਾਂ ਕਰੀਆਂ ਵੀ ਇੱਦੂ ਮੁੜ ਕੇ ਉੱਥੇ ਬੈਠਾਂਗੇ ਝੂਲੇ ਚ ਜਾਵਾਂਗੇ, ਨਾ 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 ਬਿਲਕੁਲ ਨਹੀਂ ਜਾਣਾ, ਹਵਾ ਵਾਲੀ ਕਿਸ਼ਤੀ ਚ ਨਹੀਂ ਬੈਠਣਾ, ਪਾਣੀ ਵਾਲੀ ਚ ਬਹਿ ਲਾਂਗੇ, ਪਾਣੀ ਵਾਲੀ ਚ ਬੈਠ ਜਾਂਗੇ ਮੈਮ। ਚਲੋ ਮੈਮ, ਦੂਜੇ ਸਰੋਤਿਆਂ ਨੂੰ ਸੁਣਦੇ ਆ ਸਾਰੇ। ਬਹੁਤ ਵਧੀਆ ਲੱਗਿਆ, ਬਹੁਤ ਸੋਹਣੀਆਂ ਗੱਲਾਂ, ਤੇ ਪਹਿਲੀ ਵਾਰ ਪ੍ਰੋਗਰਾਮ ਚ ਆਏ, ਸੋ ਬਹੁਤ ਬਹੁਤ ਸ਼ੁਕਰੀਆ। ਤੇ ਲਓ ਜੀ, ਹੁਣ ਪ੍ਰੋਗਰਾਮ ਦੇ ਵਿੱਚ ਕੁਲਵੰਤ ਜੀ ਇਟਲੀ ਤੋਂ ਜੁੜੇ ਹੋਏ ਨੇ, ਤੇ ਫਿਰ ਸਾਡੇ ਨਾਲ ਇੱਕ ਹੋਰ ਸਾਡੇ ਸਰੋਤੇ ਜਿਨ੍ਹਾਂ ਦੀ ਸਾਂਝ ਬਣ ਰਹੀ ਹੈ। ਸੋ ਬਿਲਕੁਲ ਜੀ, ਤੁਹਾਡੇ ਵੱਲ ਜ਼ਰੂਰ ਆਵਾਂਗੇ। ਕੁਲਵੰਤ ਜੀ, ਸਵਾਗਤ ਪ੍ਰੋਗਰਾਮ 'ਚ।
ਸਤਿ ਸ੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ। ਕੀ ਹਾਲ ਚਾਲ ਨੇ ਕੁਲਵੰਤ ਜੀ? ਠੀਕ ਠਾਕ ਭੈਣ ਜੀ, ਤੁਸੀਂ ਸੁਣਾਓ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਿਲਕੁਲ, ਤਮਾਮ ਸਰੋਤਿਆਂ ਤੱਕ ਪਹੁੰਚ ਗਈ ਤੁਹਾਡੀ। ਸਤਿ ਸ੍ਰੀ ਅਕਾਲ। ਅੱਛਾ, ਮੈਨੂੰ ਇਹ ਦੱਸੋ, ਝੂਲਿਆਂ ਦੇ ਨਾਲ ਜੁੜੀਆਂ ਕਿਹੜੀਆਂ ਕਿਹੜੀਆਂ ਯਾਦਾਂ ਨੇ? ਕਿਹੜੀ ਡਰਾਉਣੀ ਯਾਦ? ਨਹੀਂ, ਤੁਹਾਡਾ ਦਿਲ ਕਿਉਂ ਡਰਦਾ ਕਦੇ ਕਿਸੇ ਝੂਲੇ ਨਾਲ? ਅਜਿਹਾ ਵਾਹ ਵਾਸਤਾ ਪਿਆ ਜਿਹਨੇ ਡਰਾਤਾ? ਆਪਣੇ ਸੁਲਤਾਨਪੁਰ ਡੱਲਾ ਨੀ ਦੇਖਿਆ? ਡੱਲੇ ਮੇਲਾ ਲੱਗਦਾ ਬਹੁਤ ਵੱਡਾ ਉੱਥੇ, ਤੇ ਝੂਲਾ ਚਲੇ ਗਿਆ ਸਰ, ਤੇ ਅਸੀਂ ਤਿੰਨ ਚਾਰ ਜਣੇ ਮੁੰਡੇ ਚਲੇ ਗਏ, ਤੇ ਝੂਲਾ ਕਹਿੰਦੇ ਝੂਲਾ, ਮੈਂ ਕਿਹਾ ਮੈਂ ਨੀ ਝੂਲਣਾ, ਕਹਿੰਦੇ ਨਹੀਂ ਝੂਲਣਾ, ਕੀ ਦੇਖਦੇ ਆ। ਅੱਛਾ ਭੈਣ ਜੀ, ਜਦੋਂ ਪਹਿਲਾ ਗੇੜਾ ਤਾਂ ਨੂੰ ਗਏ, ਕੁਛ ਨੀ, ਜਦੋਂ ਥੱਲੇ ਆਏ, ਓਏ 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 ਓਏ, ਜਾਨ ਤੁਸੀਂ ਯਕੀਨ ਕਰੋਗੇ ਭੈਣ ਜੀ, ਤੀਜੇ ਗੇੜੇ ਮੁੰਡਾ, ਉਹ ਜਿਹੜਾ ਮੇਰੇ ਨਾਲ ਸੀ ਨਾ ਮੁੰਡਾ ਬੈਠਾ, ਤੀਜੇ ਗੇੜੇ ਉਹ ਥੱਲੇ ਲਮਕ ਗਿਆ। ਓਏ ਹੋਏ, ਅੱਛਾ, ਇੰਨਾ ਜਾਣੀ ਕਿ ਅਸੀਂ ਦੋਨੋਂ ਜਣੇ ਇੰਨਾ ਡਰੇ ਨਾ, ਤੇ ਉਹਨਾਂ ਨੇ ਜਾਣੀ ਕਿ ਪੰਜਵੇਂ ਛੇਵੇਂ ਗੇੜੇ ਖੜਾ ਕਰਤਾ, ਅਸੀਂ ਥੱਲੇ, ਸਾਨੂੰ ਘੰਟਾ, ਇੱਕ ਘੰਟਾ, ਡੇਢ ਘੰਟਾ, ਜਾਣੀ ਕਿ ਅਸੀਂ ਇੰਨੇ ਨਾ ਤੰਗ ਰਹੇ, ਸਾਨੂੰ ਕੁਛ ਪਤਾ ਨਾ ਲੱਗੇ ਵੀ ਜਿੱਦਾਂ ਹੁਣ ਵੀ ਜਾਨ ਨਿਕਲਣ ਲੱਗੀ ਆ, ਹੁਣ ਵੀ ਲੱਗੀ ਨਿਕਲ। ਓਏ ਹੋਏ, ਮਤਲਬ ਬਹੁਤ ਜ਼ਿਆਦਾ ਡਰਾਉਣ ਵਾਲਾ ਜਿਹੜਾ ਐਕਸਪੀਰੀਅੰਸ, ਤਜਰਬਾ ਰਿਹਾ ਤੁਹਾਡਾ? ਓਹੋ ਭੈਣ ਜੀ, ਉਹ ਜਦੋਂ ਥੱਲੇ ਨੂੰ ਆਉਂਦਾ ਉਦੋਂ ਤੇ ਇਦਾਂ ਹੁੰਦਾ ਵੀ ਬਸ ਵੀ ਪਤਾ ਨੀ ਕਿਹੜੇ ਖੱਡੇ ਚ ਡਿੱਗ ਚੱਲੇ ਆ, ਥੱਲੇ ਡਿੱਗ ਚੱਲੇ ਆ। ਬਿਲਕੁਲ, ਤੇ ਕੁਲਵੰਤ ਜੀ, ਜਿਵੇਂ ਹੁਣੇ ਤੁਹਾਡੇ ਤੋਂ ਪਹਿਲਾਂ ਵੀ ਸਾਡੇ ਇੱਕ ਸਰੋਤੇ ਆਏ ਸੀ, ਉਹ ਵੀ ਇਹੀ ਦੱਸ ਰਹੇ ਸੀ ਵੀ ਜਿਹੜੇ ਉਹ ਕਿਸ਼ਤੀ ਵਾਲੇ ਝੂਲੇ 'ਚ ਅਸੀਂ ਬੈਠ ਗਏ, ਤੇ ਕਿਸ਼ਤੀ ਦਾ ਵੀ ਕਹਿੰਦੇ ਇਹੀ ਹਾਲ ਸੀ ਵੀ ਜਦੋਂ ਥੱਲੇ ਆਉਂਦੀ ਸੀ ਤਾਂ ਐਂ ਲੱਗਦਾ ਸੀ ਵੀ ਜਾਨ ਹੀ ਨਿਕਲ ਚੱਲੀ ਆ। ਮੈਂ ਕਹਾਂ ਤਾਂ ਪੁੱਛੋ ਨਾ, ਮੈਂ ਭੈਣ ਜੀ ਦੋ ਵਾਰੀ ਡਰਿਆ, ਇੱਕ ਵਾਰੀ ਪਲੇਨ 'ਚ ਬਹਿ ਕੇ ਡਰਿਆ, ਬਸ ਸਿਰਫ ਪਲੇਨ, ਜੇ ਮੈਂ ਇਹ ਤੋਂ ਡਰਿਆ ਜਾਂ ਪਲੇਨ ਦੇ ਵਿੱਚ, ਮੈਂ ਦੁਬਈ ਗਿਆ ਉਦੋਂ। ਅੱਛਾ, ਏਅਰ ਇੰਡੀਆ ਫਲੈਟ ਸੀ ਮੇਰੀ, ਏਅਰ ਇੰਡੀਆ ਦੀ, ਤੇ ਚੜ੍ਹ ਗਿਆ ਜਦੋਂ, ਉਦੋਂ ਤੋਂ ਕੁਛ ਨੀ, ਕੋਈ ਪਤਾ ਨੀ ਲੱਗਾ ਵੀ ਇਹ ਚੜ੍ਹਦਾ ਵਾ, ਚੜ੍ਹਦਾ ਚੜ੍ਹਦਾ, ਜਦੋਂ ਉੱਪਰ ਜਾ ਕੇ ਸਿੱਧਾ ਹੁੰਦਾ ਨਾ ਭੈਣ ਜੀ, ਉਦੋਂ ਓਏ ਹੋਏ ਹੋਏ, ਮੈਂ ਇਹਦਾ ਚੀਕ ਮਾਰੀ, ਚੀਕ ਮਾਰੀ ਸਿੱਧੀ, ਜਿੱਦਾਂ ਜਦੋਂ ਲੈਵਲ 'ਚ ਹੁੰਦਾ ਨਾ ਇੱਦਾਂ ਇੱਦਾਂ, ਉਦੋਂ ਜਿੱਦਾਂ ਨਾ ਦਿਲ ਇੰਨਾ ਭੈਣ ਜੀ ਧੜਕਿਆ ਨਾ, ਤੁਸੀਂ ਗੱਲ ਹੀ ਛੱਡ ਦੋ ਵੀ ਪਰੇ ਥੱਲੇ ਡਿੱਗ ਪੈਣ ਲੱਗਾ ਹੁਣ। ਫਿਰ ਉਹ ਸਾਰੇ ਸਾਰੇ ਮੈਨੂੰ ਕਹਿੰਦੇ ਕੀ ਹੋਇਆ ਕੀ ਆ, ਮੈਂ ਕਿਹਾ ਯਾਰ ਮੈਨੂੰ ਕੁਛ ਹੁੰਦਾ, ਮੇਰਾ ਦਿਲ ਬੜਾ ਧੜਕਦਾ ਸੀ। ਅੱਛਾ, ਫਿਰ ਉਹ ਏਅਰ ਹੋਸਟਾਂ ਆਈਆਂ, ਉਹਨਾਂ ਨੇ ਮੈਨੂੰ ਪਾਣੀ ਪੂਣੀ ਦਿੱਤਾ, ਠੰਡਾ ਦਿੱਤਾ, ਜੂਸ ਵਗੈਰਾ ਦਿੱਤਾ, ਫਿਰ ਜਦੋਂ ਸਿੱਧਾ ਹੋ ਕੇ ਚੱਲਿਆ, ਫਿਰ ਮੈਨੂੰ ਥੋੜੀ ਜਿਹੀ ਚੈਨ ਆਈ। ਨਹੀਂ ਜਦੋਂ ਉਤਰੂਗਾ ਤਾਂ ਫੇਰ ਟੇਢਾ ਹੋਊਗਾ? ਨਹੀਂ ਉਦੋਂ ਨਹੀਂ, ਜਦੋਂ ਉਤਰਨ ਲੱਗਿਆ ਨਾ, ਉਦੋਂ ਥੋੜਾ ਜਿਹਾ ਮਾੜਾ ਜਿਹਾ, ਜਦੋਂ ਥੱਲੇ ਉਤਰਿਆ ਉਦੋਂ, ਤੇ ਜਦੋਂ ਉੱਪਰ ਜਾ ਕੇ ਸਿੱਧਾ ਹੋਇਆ, ਸਿਰਫ ਜ਼ਿਆਦਾ ਡਰ ਉਦੋਂ ਹੀ ਲੱਗਾ ਮੈਨੂੰ। ਅੱਛਾ, ਫਿਰ ਦੁਬਾਰਾ ਜਹਾਜ਼ 'ਚ ਚੜੇ ਉਸ ਤੋਂ ਬਾਅਦ? ਦੁਬਾਰਾ ਬਹੁਤ ਵਾਰੀ ਚੜਿਆ ਮੈਂ ਭੈਣ ਜੀ, ਬਹੁਤ ਵਾਰੀ, ਕੋਈ 15 ਵਾਰੀ ਚੜਿਆ ਹੋਊਗਾ, ਲੇਕਿਨ ਦੁਬਾਰਾ ਏਦਾਂ ਦਾ ਨਹੀਂ ਮੈਨੂੰ ਕਦੀ ਕੋਈ ਕੋਈ ਪ੍ਰੋਬਲਮ ਨਹੀਂ ਆਈ। ਮਤਲਬ ਪਹਿਲਾ ਜ਼ਿੰਦਗੀ ਦਾ ਤਜਰਬਾ? ਤਜਰਬਾ ਪਹਿਲਾ, ਤੇ ਝੂਲੇ ਹੁਣ ਇੱਥੇ ਇੰਨੇ ਝੂਲੇ, ਝੂਟੇ ਰੈਸਟੋਰੈਂਟ 'ਚ ਇੰਨੇ ਵਧੀਆ ਭੈਣ ਜੀ ਮੋਟਰਾਂ ਵਾਲੇ ਝੂਲੇ ਆ, ਜਾਣੀ ਕਿ ਉਹ ਆਟੋਮੈਟਿਕ ਘੁੰਮਦੇ ਆ, ਉਹ ਤਾਂ ਵਾਲੇ ਨੀ ਗੇ, ਉਹ ਥੱਲੇ ਥੱਲੇ ਲਏ, ਉਹਨਾਂ ਦੇ ਹੂਟੇ ਹਾਟੇ ਲੈ ਲਈ, ਤੇ ਬਹਿ ਕੇ ਜਦੋਂ ਕਿਤੇ ਇੱਕ ਘੰਟੇ ਦੀ ਰੈਸਟ ਹੋਈ। ਕਿਆ ਬਾਤ ਹੈ ਕੁਲਵੰਤ ਜੀ, ਹੁੰਡੇ ਹਾਂਡੇ। ਸੋ ਦੇਖੋ, ਆਪਾਂ ਝੂਟੇ ਮਾਟੇ ਕਹਿੰਦੇ ਹਾਂ, ਹੁੰਡੇ ਹਾਂਡੇ ਵੀ ਬਹੁਤ ਵਧੀਆ ਲੱਗਿਆ। ਸੋ ਬਿਲਕੁਲ ਜੀ, ਹੁੰਡੇ ਹਾਂਡੇ ਲੈਂਦੇ ਰਹੋ ਤੇ ਐਵੇਂ ਹੀ ਖੁਸ਼ ਰਹੋ ਜੀ। ਤੇ ਬਹੁਤ ਜਾਣੀ ਕਿ ਜ਼ਿੰਦਗੀ 'ਚ ਦੋ ਵਾਰੀ ਦੇਖਿਆ ਬਸ, ਬਾਕੀ ਮੈਂ ਤਾਂ ਜਦੋਂ ਉੱਪਰਲਾ ਬਾਹਰ ਝੂਲੇ ਨੀ ਲੱਗੇ ਵੱਡੇ ਮੇਲਿਆਂ 'ਚ, ਉਹ ਤਾਂ ਮੈਂ ਗਾਂ ਨਿਆਣਿਆਂ ਨੂੰ ਵੀ ਕਹਿੰਦਾ ਵੀ ਇਹ ਝੂਲੇ ਤੇ ਨਾ ਚੜਿਓ ਤੁਸੀਂ। ਮਤਲਬ ਤੁਸੀਂ ਸਾਰਿਆਂ ਨੂੰ ਰਾਏ ਦਿੰਦੇ ਹੋ। ਸੋ ਬਿਲਕੁਲ, ਜੇਕਰ ਮਨ ਡਰਦਾ ਹੋਵੇ ਨਾ ਤੇ ਦਿਲ ਧੜਕਦਾ ਹੋਵੇ ਤੇ ਵਾਕਈ ਇਹਨਾਂ ਝੂਲਿਆਂ ਦੇ ਨੇੜੇ ਦੀ ਵੀ ਨਹੀਂ ਲੰਘੀਦਾ। ਸੋ ਬਹੁਤ ਸੋਹਣੀਆਂ ਗੱਲਾਂ ਕੁਲਵੰਤ ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ, ਸਾਂਝ ਬਣਾਉਣ ਦੇ ਲਈ। ਸੋ ਵਾਕਈ ਜੀ, ਝੂਲਿਆਂ ਦੇ ਤਜਰਬੇ ਜਿਹੜੇ ਆ ਨਾ, ਉਹ ਬੜੇ ਡਰਾਉਣ ਵਾਲੇ ਆ ਤੇ ਬੜੇ ਸੋਹਣੇ ਵੀ ਆ, ਹਾਸੀ ਮਜ਼ਾਕ ਵਾਲੇ ਵੀ ਆ, ਪਰ ਬਹੁਤ ਸਾਰੇ ਅਜਿਹੇ ਤਜਰਬੇ ਨੇ ਜਿਨ੍ਹਾਂ ਨੂੰ ਯਾਦ ਕਰਕੇ ਰੋਂਗਟੇ ਖੜੇ ਹੋ ਜਾਂਦੇ ਨੇ, ਖਾਸ ਤੌਰ 'ਤੇ ਜਦੋਂ ਸਾਡਾ ਕੋਈ ਅਜਿਹਾ ਡਰਾਉਣ ਵਾਲਾ ਤਜਰਬਾ ਜਿਹੜਾ ਝੂਲਿਆਂ ਦੇ ਨਾਲ ਜੁੜਿਆ ਹੋਵੇ। ਸੋ ਮੇਜਰ ਮਾਨ ਜੁੜ ਗਏ ਨੇ ਜੀ ਸਾਡੇ ਨਾਲ। ਹੈਲੋ, ਲੱਗਦਾ ਜੀ ਕਾਲ 'ਤੇ ਕਨੈਕਟ ਹੋ ਗਈ ਹੈ, ਪਰ ਹਜੇ ਪਤਾ ਨਹੀਂ ਲੱਗ ਰਿਹਾ ਵੀ ਗੱਲ ਕਿੰਨਾ ਨਹੀਂ ਕਰਨੀ ਹੈ, ਮੈਨੂੰ ਦੋ ਆਵਾਜ਼ਾਂ ਆ ਰਹੀਆਂ ਨੇ। ਸੋ ਕਾਲ ਹੀ ਡਿਸਕਨੈਕਟ ਹੋ ਗਈ, ਖੈਰ ਕੋਈ ਗੱਲ ਨਹੀਂ, ਜਦੋਂ ਦੁਬਾਰਾ ਸਾਂਝ ਬਣਦੀ ਹੈ ਤੇ ਆਪਾਂ ਜ਼ਰੂਰ ਪ੍ਰੋਗਰਾਮ 'ਚ ਆਵਾਂਗੇ। ਤੇ ਲਓ ਜੀ, ਹੁਣ ਸਾਡੇ ਕੋਲ ਨਾ ਬਹੁਤ ਸਾਰੇ ਸਰੋਤੇ ਜਿਹੜੇ ਜੁੜੇ ਹੋਏ ਨੇ ਵਟਸਐਪ ਮੈਸੇਜਸ ਦੇ ਜ਼ਰੀਏ। ਸੋ ਸਭ ਤੋਂ ਪਹਿਲਾਂ ਜਸਵਿੰਦਰ ਜੀ ਵਿਨੀਪੈਗ ਤੋਂ ਕਾਲ ਦੇ ਜ਼ਰੀਏ ਵੀ ਸਾਡੇ ਨਾਲ ਸਾਂਝ ਬਣਾ ਰਹੇ ਨੇ ਤੇ ਨਾਲ ਨਾਲ ਮੈਸੇਜ ਦੇ ਜ਼ਰੀਏ ਵੀ। ਸੋ ਜੈਸਮੀਨ ਜੀ, ਜਸਲੀਨ ਜੀ, ਮੈਂ ਫਿਰ ਕਨਫਿਊਜ਼ ਹੋ ਗਈ ਹਾਂ, ਉਹ ਪੁੱਛਦੇ ਹਾਂ, ਜੈਸਮੀਨ ਨੇ ਜਾਂ ਜਸਲੀਨ ਨੇ? ਸਵਾਗਤ ਜੀ ਪ੍ਰੋਗਰਾਮ 'ਚ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਮੈਮ, ਪਿਆਰ ਭਰੀ ਸਾਰੇ ਸਰੋਤਿਆਂ ਨੂੰ ਤੁਹਾਨੂੰ ਜੀ। ਹੁਣ ਮੇਰੀ ਕਨਫਿਊਜ਼ਨ ਵੀ ਦੂਰ ਕਰੋ, ਜੈਸਮੀਨ ਹੋ ਜਾਂ ਜਸਲੀਨ ਹੋ? ਜਸਲੀਨ ਹੈ ਮੈਮ।
ਜਸਲੀਨ ਜਸਲੀਨ ਮੈਨੂੰ ਤੁਹਾਡਾ ਨਾਮ ਨਾ ਯਾਦ ਨਹੀਂ ਰਹਿੰਦਾ, ਮੈਨੂੰ ਤਰੀਕਾ ਦੱਸੋ ਵੀ ਕਿਹੜੇ ਤਰੀਕੇ ਮੈਂ ਯਾਦ ਰੱਖਾਂ। ਚਲੋ ਮੈਂ ਆਪਣੇ ਸਰੋਤਿਆਂ ਨੂੰ ਜਸਲੀਨ ਹੈ, ਕਿਸੇ ਹੋਰ ਦੀ ਗੱਲ ਕਰ ਰਹੇ, ਤੂੰ ਐਵੇਂ ਝੂਠ ਬੋਲ ਰਹੀ ਹੈ ਕਿ ਤੇਰੇ ਦੇ ਕਵਿਤਾ ਲਿਖ ਕੇ। ਚਲੋ ਹੁਣ ਜਸਲੀਨ ਤੁਸੀਂ ਆਹ ਵਾਲੀ ਰਿਕਾਰਡਿੰਗ ਨਾਲ ਸੁਣਾ ਦਿਓ ਵੀ ਭਾਈ ਉਹ ਜਸਲੀਨ ਮੈਂ ਹੀ ਸੀ। ਹਾਂ ਨਾਮ ਜਿਹੜਾ ਉਹ ਥੋੜਾ ਜਿਹਾ ਇਧਰ ਉਧਰ ਹੋ ਗਿਆ ਸੀਗਾ, ਹੁਣ ਮੈਂ ਉਹਨੂੰ ਦਰੁਸਤ ਕਰਵਾ ਦੇਣਾ। ਜੀ ਤੇ ਅੱਜ ਫਿਰ ਜਸਲੀਨ ਝੋਲਿਆਂ ਦੀਆਂ ਗੱਲਾਂ ਚੱਲ ਰਹੀਆਂ ਨੇ, ਕੋਈ ਯਾਦ ਜੁੜੀ ਹੋਈ ਆਈ ਫਿਰ ਯਾਦ ਜਿਹੜੀ ਇਸ ਮੰਚ ਤੇ ਸਾਂਝੀ ਕਰੋਗੇ? ਮਤਲਬ ਘਰੇ ਅਸੀਂ ਇੱਥੇ ਘਰੇ ਪੀਂਘ ਪਾਈ ਹੁੰਦੀ ਸੀ ਤਾਂ ਪਹਿਲਾਂ ਉਹ ਮਤਲਬ ਕਹਿ ਦਿੰਦੇ ਹੁੰਦੇ ਸੀ ਨਾ ਕਿ ਰੱਸੀ ਕਹਿੰਦੇ ਲਾਸ਼ ਕਹਿ ਦਿੰਦੇ ਕਿ ਪੀਂਘ ਪਾਈ ਹੋਈ ਹੈ ਉਹਦੀ। ਤਾਂ ਅਸੀਂ ਚਾਰ ਭੈਣ ਭਰਾ ਸੀਗੇ, ਦੋ ਤਾਏ ਜੀ ਦੇ ਬੱਚੇ, ਮੇਰਾ ਬ੍ਰਦਰ ਸੀ ਮੈਂ, ਅਸੀਂ ਚਾਰ ਹੁੰਦੇ ਫਿਰ ਅਸੀਂ ਲੜਦੇ ਆ ਨਾ, ਉਹ ਕਹਿੰਦੇ ਮੈਂ ਝੂਟਾ ਲੈਣਾ ਤੇ ਫਿਰ ਮੈਂ ਝੂਟਾ ਲੈਣਾ। ਫਿਰ ਮੇਰੇ ਦਾਦਾ ਜੀ ਨਾ ਸਾਨੂੰ ਮਤਲਬ ਗੋਲ ਪੀਂਘ ਬਣਵਾ ਕੇ ਦਿੱਤੀ ਕਿ ਲੋਹੇ ਦੀ ਸੀਗੀ ਉਹ ਤੇ ਉਹਦੇ ਚਾਰ ਮਤਲਬ ਸੰਗਲੀਆਂ ਲੱਗੀਆਂ ਹੋਈਆਂ ਸੀ, ਇੱਕ ਜਣਾ ਉੱਧਰ ਮੂੰਹ ਕਰਕੇ ਮੈਂ ਇੱਕ ਉੱਧਰ, ਚਾਰੋਂ ਬੈਠ ਗਏ ਸੀ ਮਤਲਬ ਅਸੀਂ। ਅੱਛਾ ਬਟ ਮੈਂ ਮਤਲਬ ਜਿਸ ਦਿਨ ਛੁੱਟੀਆਂ ਸਟਾਰਟ ਹੋਣੀਆਂ ਉਸ ਦਿਨ ਪਹਿਲਾਂ ਤੇ ਜਿਸ ਦਿਨ ਛੁੱਟੀਆਂ ਖਤਮ ਹੋਣੀਆਂ ਤਾਂ ਸਕੂਲ ਜਾਂਦੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਘਰ ਆਉਣਾ। ਅੱਛਾ ਤਾਂ ਉੱਥੇ ਮੇਰੇ ਨਾਨਕੇ ਘਰ ਹੈਗਾ ਸੀ, ਬਹੁਤ ਵੱਡਾ ਨਿੰਮ ਸੀਗਾ ਤੇ ਮੈਂ ਉੱਥੇ ਮਤਲਬ ਜਿੱਦ ਕਰਨੀ ਕਿ ਮੈਂ ਪੀਂਘ ਪਾਉਣੀ ਆ। ਤਾਂ ਮੇਰੇ ਨਾਨਕ ਜੀ ਫੌਜ ਦੇ ਵਿੱਚ ਸੀਗੇ ਤਾਂ ਉਹ ਮਤਲਬ ਡਰਦੇ ਸੀ ਕਿ ਮੈਨੂੰ ਸੱਟ ਨਾ ਲੱਗੀ ਕਿਤੇ। ਅੱਛਾ ਤਾਂ ਉਹ ਮੈਨੂੰ ਪੀਂਘ ਨੀ ਪਾਉਣ ਦਿੰਦੇ ਹੁੰਦੇ ਸੀ ਤੇ ਮੈਂ ਲੜਦੀ ਉਹਨਾਂ ਨਾਲ ਕਿ ਮੈਂ ਪੀਂਘ ਪਾਉਣੀ ਆ। ਫਿਰ ਉਹ ਮੈਨੂੰ ਕਹਿ ਦਿੰਦੇ ਕਿ ਨਹੀਂ, ਦੋਨੇ ਲੱਤਾਂ ਰੱਖ ਕੇ ਉਹਨਾਂ ਦੇ ਮੋਢਿਆਂ ਤੇ ਬੈਠ ਗਈ, ਲਿਖੀ ਹੁੰਦੀ ਇੰਨੀ ਜ਼ਿਆਦਾ ਮੋਟੀ ਹੁੰਦੀ ਸੀ ਨਾ ਤੇ ਮੇਰੇ ਮਾਮਾ ਜੀ ਕਹਿ ਰਹੇ ਤੇਰੇ ਹੌਂਕਣ ਲੱਗ ਗਈ, ਕਹਿੰਦੇ ਕੁੜੀ ਨੂੰ ਤਾਂ ਵੀ ਮੈਨੂੰ ਮਾਰ ਦਿੰਦੀ। ਮਤਲਬ ਅਖੀਰ ਦੇ ਵਿੱਚ ਜੈਸਮੀਨ ਜੀ ਜਿਹੜੇ ਉਹ ਪੀਂਘ ਪਵਾ ਕੇ ਮੰਨੇ ਫਿਰ ਹੈ। ਪੀਂਘ ਪਵਾ ਕੇ ਮੰਨੀ ਤੇ ਇੱਕ ਮੇਰੇ ਨਾਨੀ ਜੀ ਨੂੰ ਦੱਸਦੇ, ਮੰਮਾ ਦੀ ਗੱਲ ਆਦੀ ਨਾ, ਮੰਮਾ ਛੋਟੇ ਹੁੰਦੇ ਸੀਗੇ ਤੇ। ਹੈਲੋ ਜਸਲੀਨ, ਅੱਜ ਤੁਹਾਡਾ ਨੈਟਵਰਕ ਜਿਹੜਾ ਸਾਥ ਨਹੀਂ ਦੇ ਰਿਹਾ, ਤੁਹਾਡੀ ਆਵਾਜ਼ ਮੇਰੇ ਕੋਲ ਕੱਟ ਕੱਟ ਕੇ ਪਹੁੰਚ ਰਹੀ ਹੈ। ਖੈਰ ਦੁਬਾਰਾ ਤੋਂ ਤੁਹਾਡੇ ਨਾਲ ਸਾਂਝ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡਾ ਨੈਟਵਰਕ ਜਿਹੜਾ ਉਹ ਦਿੱਕਤ ਨਾ ਕਰੇ, ਨਹੀਂ ਤਾਂ ਫਿਰ ਵਟਸਐਪ ਕਾਲ ਤੇ ਤੁਸੀਂ ਜ਼ਰੂਰ ਸਾਡੇ ਨਾਲ ਜੁੜਿਓ। ਇੱਕ ਹੋਰ ਸਾਡੇ ਨਾਲ ਸਰੋਤੇ ਜੁੜੇ, ਦੇਖੀਏ ਕੌਣ ਨੇ ਸਵਾਗਤ ਜੀ ਪ੍ਰੋਗਰਾਮ 'ਚ। ਹੈਲੋ, ਹਾਂਜੀ ਬਹੁਤ ਬਹੁਤ ਸਵਾਗਤ। ਹੈਲੋ, ਸਾਡੇ ਨਾਲ ਸਰੋਤੇ ਤਾਂ ਜੁੜੇ ਆ ਜੀ, ਆਵਾਜ਼ ਨਹੀਂ ਆ ਰਹੀ ਹੈ ਮੇਰੇ ਕੋਲ, ਆਪਾਂ ਦੁਬਾਰਾ ਤੋਂ ਆਪਾਂ ਆਵਾਜ਼ ਦਿੰਦੇ ਹਾਂ ਜੀ ਇਹਨਾਂ ਨੂੰ ਸਵਾਗਤ ਜੀ ਪ੍ਰੋਗਰਾਮ 'ਚ। ਹੈਲੋ, ਲੱਗਦਾ ਜੀ ਸਾਡੇ ਸਰੋਤਿਆਂ ਨੇ ਨੰਬਰ ਤੇ ਡਾਇਲ ਕਰ ਲਿਆ ਪਰ ਆਵਾਜ਼ ਦੇਣੀ ਭੁੱਲ ਗਏ ਆ, ਹੁਣ ਅਸੀਂ ਬੁਲਾ ਵੀ ਰਹੇ ਹਾਂ ਤੇ ਉਹ ਆ ਨਹੀਂ ਰਹੇ। ਜੈਸਮੀਨ ਜੀ ਦੁਬਾਰਾ ਆ ਗਏ ਨੇ, ਸੋ ਜਸਮੀਨ ਸਵਾਗਤ ਪ੍ਰੋਗਰਾਮ 'ਚ। ਜਸਲੀਨ ਜੀ, ਜਸਲੀਨ ਜੀ ਦੀ ਆਵਾਜ਼ ਫਿਰ ਨਹੀਂ ਪਹੁੰਚ ਰਹੀ ਹੈ। ਜਸਲੀਨ ਸਵਾਗਤ ਪ੍ਰੋਗਰਾਮ 'ਚ। ਹਾਂਜੀ ਮੈਮ, ਉਹ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟ ਹੋ ਗਿਆ ਸੀ। ਬਿਲਕੁਲ, ਤਾਂ ਮਤਲਬ ਮੈਂ ਗੱਲ ਕਰ ਰਹੀ ਸੀ ਕਿ ਮੇਰੇ ਨਾਨੀ ਮੰਮਾ ਦੀ ਛੋਟੇ ਹੁੰਦੇ ਦੀ ਗੱਲ ਦੱਸਦੇ ਹੁੰਦੇ ਕਿ ਜਿੱਦੀ ਤਾਂ ਮੰਮਾ ਵੀ ਸੀ, ਹੁਣ ਮੈਨੂੰ ਕਹਿੰਦੇ ਕਿ ਤੂੰ ਜ਼ਿਆਦਾ ਜਿੱਤੀ ਹੈ, ਬਟ ਆਪਣੀ ਗੱਲ ਕੋਈ ਨੀ ਦੱਸਦਾ ਹੁੰਦਾ ਹੈ ਨਾ ਕਿ ਛੋਟੇ ਹੁੰਦੇ ਸੀ ਕੀ ਕਰਦੇ ਹੁੰਦੇ ਸੀ। ਤਾਂ ਮਤਲਬ ਉਹ ਪੀਂਘ ਨਾ ਮਤਲਬ ਟੁੱਟੀ ਹੋਈ ਸੀਗੀ। ਅੱਛਾ, ਤੇ ਉਹ ਮੰਮੀ ਨੇ ਜ਼ਿੱਦ ਕਰਕੇ ਪਾ ਲਈ ਕਿ ਮੈਂ ਤਾਂ ਇਹੀ ਪਾਉਣੀ ਆ। ਮਤਲਬ ਨਾਨੇ ਨਾਨੀ ਨੇ ਬਹੁਤ ਰੋਕਿਆ ਕਿ ਤੈਨੂੰ ਸੱਟ ਲੱਗੂਗੀ ਵੀ ਤੂੰ ਨਾ ਚੜ, ਕਹਿੰਦੇ ਨਹੀਂ ਮੈਂ ਤਾਂ ਜਾਣਾ ਹੀ ਜਾਣਾ ਤੇ ਮੈਂ ਚੜਨਾ ਹੀ ਚੜਨਾ ਪੀਂਘ ਤੇ। ਤੇ ਮੈਂ ਮੰਮਾ ਨੇ ਤਾਂ ਉੱਥੇ ਨਿੰਮ ਤੇ ਪੀਂਘ ਪਾ ਲਈ ਤੇ ਘਰ ਦੇ ਥੋੜੀ ਦੂਰ ਨਾ ਮਤਲਬ ਐਵੇਂ ਅੱਗੇ ਪਿੰਡਾਂ ਦੇ ਵਿੱਚ ਹੁੰਦਾ ਸੀ ਕਿ ਰੂੜੀਆਂ ਲੱਗੀਆਂ ਹੁੰਦੀਆਂ ਸੀ ਤੇ ਟੋਭਾ ਬਣਿਆ ਸੀ ਛੋਟਾ ਜਿਹਾ ਘਰ ਦੇ ਸਾਹਮਣੇ ਬਿਲਕੁਲ। ਤੇ ਮੰਮੀ ਕਹਿੰਦੇ ਕਿ ਮੰਮੀ ਨੇ ਪੀਂਘ ਚੜਾ ਲਈ ਤੇ ਹੀਂਘ ਚੜਾਉਣ ਲੱਗ ਗਏ ਫਿਰ ਜ਼ਿਆਦਾ ਵੱਡੀ।
ਤੇ ਮੰਮੀ ਕਹਿੰਦੇ ਮੰਮੀ ਮਤਲਬ ਇੱਕ ਹੁਲਾਰਾ ਹੀ ਆਇਆ ਸੀ ਹਾਲੇ ਮੰਮੀ ਕਹਿੰਦੇ ਲੋਕਾਂ ਦੀ ਤਾਂ ਸਾਫਤੀ ਨੀ ਚੜਦੀ ਸਾਡੀ ਟੁੱਟੀ ਚੜਦੀ ਮੰਮੀ ਜਾ ਕੇ ਰੂੜੀਆਂ ਦੇ ਵਿੱਚ ਵੱਜੇ ਤੇ ਉਸ ਚੀਜ਼ ਨੂੰ ਨਾ ਮਤਲਬ ਜਦੋਂ ਨਾਨੀ ਨੇ ਮੈਨੂੰ ਇਹ ਗੱਲ ਦੱਸੀ ਮੈਂ ਬੜਾ ਹੀ ਹੱਸੀ ਮੈਂ ਮੰਮੀ ਨੇ ਕਿਹਾ ਮੈਂ ਕਿਹਾ ਮੰਮੀ ਤੁਸੀਂ ਮੈਨੂੰ ਮਤਲਬ ਰੋਕਦੇ ਰਹਿੰਦੇ ਹੋ ਤੇ ਮੈਂ ਕਿਹਾ ਤੁਸੀਂ ਟੁੱਟੀਆਂ ਨਿੰਘਾਂ ਚੜਾਉਂਦੇ ਰਹੇ ਹੋ ਕੀ ਬਾਤ ਹੈ ਜੀ ਉਹ ਯਾਦ ਕਰਕੇ ਮੰਮੀ ਹੁਣ ਵੀ ਹੱਸਦੇ ਕਿ ਹਾਂ ਬਾਕੀ ਜੀ ਮੈਂ ਕਹਿੰਦੀ ਹੁੰਦੀ ਕਿ ਲੋਕਾਂ ਦੀ ਸਾਫਤੀ ਨੀ ਚੜਦੀ ਸਾਡੀ ਟੁੱਟੀ ਚੜਦੀ ਹੈ ਕਹਿੰਦੇ ਉਹਦੀ ਡਿੱਗੀ ਜਾ ਕੇ ਔਰ ਦੇਖੋ ਵੀ ਟੁੱਟੀ ਚੜ ਕੇ ਵੀ ਸਿੱਧਾ ਟੋਬੇ ਚਲੇ ਜਾਂਦਾ ਜਾਂਦੀ ਹੈ ਹਾਂਜੀ ਹਾਂ ਕੀ ਬਾਤ ਹੈ ਜਸਲੀਨ ਬਹੁਤ ਵਧੀਆ ਲੱਗਿਆ ਔਰ ਹੁਣ ਮੈਂ ਨਾਮ ਸਹੀ ਲਿਆ ਨਾ ਹਾਂਜੀ ਹਾਂਜੀ ਹੁਣ ਠੀਕ ਹੈ चलो फिर ठीक है हूँ मैं जसलीन याद रखूंगी तो बहुत बहुत शुक्रिया प्रोग्राम के नाल तुसी जुड़े बहुत सुनिया गल्लां ते देखो खुद दी पिंग दे नाल जुड़ी गल ते सांझी कीती कीती नाल नाल मम्मी दियां गल्लां भी जड़ियां ले आया सो बिल्कुल जिंदगी दे विच साडे सारे रिश्ते ने ना जिहड़े उन्हां दा कदे नाल कदे वाह वास्ता पिंगां दे नाल झूटियां दे नाल पे ही पिया सो मान आंटी साडे नाल जुड़े आ वेखिए फिर कीड़ी खास गल सांझी करनगे स्वागत मान आंटी प्रोग्राम च हैलो लगता है जी मान आंटी जी जेड़े उन्हां दी आवाज़ भी साढ़े कोल नहीं पहुँच रही है आप एक बार फिर देखते हैं आवाज़ देख के सो मान आंटी मेरी आवाज़ जो तुहाडे कोल पहुँच रही है तो दसो फिर नहीं तो फिर असी साढ़े अगले स्रोतिया वाल ट्रांसफर होइए स्वागत जी प्रोग्राम चो मान आंटी बहुत बहुत स्वागत लगता है जी मान आंटी जी तक साड़ी आवाज़ नहीं पहुँच रही है शायद कोई नैटवर्क की दिक्कत है या फिर फोन की कोई गड़बड़ है खैर कोई गल नहीं जो दोबारा पहुँचे साढ़े नाल तो असी जरूर सांझ बनावे सो फिलहाल इस वेले जसविंदर जी विनीपैग तो मनप्रीत कौर जी पिंड वांदर तो मान आंटी दोबारा प्रोग्राम से जुड़ रहे हैं फिलहाल हूँ जसविंदर जी नाल साड़ी सांझ पै गई है चलते हैं जसविंदर जी वाल सो जसविंदर जी स्वागत प्रोग्राम चो जी गगन सत श्री अकाल मैं एक छोटा जा गाना गाऊंगा ना जी जरूर अच्छा गाने च पींग दा झूटे दा जिक्र हैगा पींग पींग हां हां वैसे मैं जद्दी गाल होल्ड की थी मैं सॉरी पहुंच गया तुम पता चाय जो पी ली है इना दे भी ब्रोटा लग गया है बड़ा पुराना है ना उत्थे भी मेरी थोड़ी परजाई भी नहीं पे गली झूठ दी रही उन्हें पिंगा चलो परजाई दे ना आती गाना गा देने है ना आ जाओ फिर आ जाओ उची पींग ना चढ़ाई मुटियारे नी कहंदे लोकी सारे सौण दा शराटा आ गया नी सौण दा शराटा आ गया नी तू अद असमानी हाथ मारे बाल जे खिलारे टै जान गे मुनारे नी सौण दा शराटा आ गया गगन इन्ना याद नहीं मैनू पेपर चकना पैना गड्डी चला रहे मैं क्या बात है जसविंदर जी पर तुहाडी आवाज सच्ची बहुत सोहनी है बहुत सोहना गीत ते देखो फिर गीत दे विच झोलिया दा जिक्र बाकमाल ते बहुत बहुत शुक्रिया प्रोग्राम दे नाल तुसी जुड़े प्रोग्राम दा हिस्सा बने प्रोग्राम नाल सांझ बनाउण दे लई बहुत बहुत शुक्रिया मान आंटी दुबारा प्रोग्राम नाल जुड़े है देखदे हां जी आवाज पहुंचदी है या नहीं स्वागत मान आंटी जी प्रोग्राम च हेलो हां जी मान आंटी किथे गवाज जाने हो अज तुहाडी आवाज ही नहीं पहुंच रही है साडे तक बेटा पता नहीं नेट नुट दी प्रॉब्लम आ रही होगी गगन होर सत श्री अकाल बेटा सारे श्रोतियां नूं तुहानूं वी जी हां मैं ना ਤੁਹਾਡੇ ਨਾਲ ਇੱਕ ਬੜੀ ਆਸੇ ਵਾਲੀ ਗੱਲ ਸ਼ੇਅਰ ਕਰਨ ਲੱਗੀ ਆ ਬਿਲਕੁਲ ਤੇ 2000 ਮੇਰੇ ਕਹਿੰਦਾ 97 ਦੀ ਗੱਲ ਹੈ ਤੇ ਅਸੀਂ ਨਾ ਵੀ ਨਾਈਟ ਸੱਚ ਇੱਕ ਹਾਂ 19 ਦੀ ਤੇ ਮੈਨੂੰ ਨਾ ਉਹਨੇ ਕਿਹਾ ਵੀ ਅਸੀਂ ਕਹਿੰਦਾ 4-5 ਜਾਣੀਆਂ ਸੀਗੀਆਂ ਤੇ ਅੰਮ੍ਰਿਤਸਰ ਦੀ ਗੱਲ ਹੈ ਫਨ ਸਿਟੀ ਗਏ ਤੇ ਘੁੰਮਣ ਵਾਸਤੇ ਅੱਛਾ ਤੇ ਨਾਲ ਛੋਟੇ ਬੱਚੇ ਵੀ ਸੀਗੇ ਤੇ ਜਦੋਂ ਬੱਚੇ ਗਏ ਨਾ ਬੱਚੇ ਰੌਲਾ ਪਾਉਣ ਲੱਗ ਗਏ ਉੱਥੇ ਵੀ ਅਸੀਂ ਝੂਲੇ ਲੈਣੇ ਨੇ ਝੂਲੇ ਲੈਣੇ ਨੇ ਚਲੋ ਸਾਰਿਆਂ ਨੇ ਘਰ ਮੈਂ ਜ਼ਿਆਦਾ ਟਾਈਮ ਨਹੀਂ ਲੈਂਦੀ ਤੇ ਅਸੀਂ ਟਿਕਟ ਲੈ ਲਈ ਲੈ ਕੇ ਟਿਕਟ ਤੇ ਤੇਰੇ ਅੰਕਲ ਹੋਰੀ ਵੀ ਨਾਲ ਹੀ ਸੀਗੇ ਤੇ ਜਦੋਂ ਅਸੀਂ ਕਹਿੰਦਾ ਸਾਰੇ ਘੁੰਮ ਫਿਰ ਕੇ ਅਸੀਂ ਝੂਲੇ ਦੇ ਬੱਚੇ ਕਹਿੰਦੇ ਸਭ ਤੇ ਕਿਸ਼ਤੀ ਵਾਲੇ ਚ ਜਿਹੜਾ ਪਹਿਲਾਂ ਇੱਕ ਸਰੋਤ ਦਬੜੀ ਖਾਨੇ ਵਾਲੇ ਦੱਸ ਕੇ ਕਹਿੰਦੇ ਉਹ ਉਸੇ ਕਿਸ਼ਤੀ ਤੇ ਅਸੀਂ ਬੈਠ ਗਏ ਅੱਛਾ ਹਾਂ ਜਦੋਂ ਅਸੀਂ ਬੈਠ ਗਏ ਨਾ ਬੇਟਾ ਵੀ ਉਹ ਜਦੋਂ ਝੂਲਿਆ ਵੀ ਜਿਸ ਤਰ੍ਹਾਂ ਦਾ ਵੀ ਉਹ ਅਪ ਡਾਊਨ ਜਿਹਾ ਹੁੰਦਾ ਨਾ ਦਿਲ ਜਾ ਏਦਾਂ ਕਰਦਾ ਰਿਹਾ ਕਰਦਾ ਰਿਹਾ ਇੱਕ ਨਾ ਤੇਰੀ ਆਂਟੀ ਕਹਿੰਦਾ ਮੁੱਲ ਦੀ ਗੁੱਤ ਪਾਈ ਹੋਈ ਸੀ ਮੁੱਲ ਦੀ ਗੁੱਤ ਪਾਈ ਹੋਈ ਸੀ ਤੇ ਮੁੱਲ ਦੀ ਗੁੱਤ ਕਹਿੰਦੇ ਜਦੋਂ ਹੱਲੀ ਗਏ ਝੂਟਿਆਂ ਨਾਲ ਤੇ ਉਹ ਡਿੱਗ ਪੀ ਹੇਗਾ ਅੱਛਾ ਜਦੋਂ ਡਿੱਗ ਪੀ ਬੇਟਾ ਨਾ ਅਸੀਂ ਉੱਥੋਂ ਵੀ ਝੂਲਿਆਂ ਕੋਲੋਂ ਹਟ ਕੇ ਆ ਕੇ ਨਾ ਉਹਦੇ ਨੂਡਲ ਨਾਲ ਜ਼ਿਆਦਾ ਮਸ਼ਹੂਰ ਜਿਹੜੇ ਬੱਚੇ ਬਹੁਤ ਸ਼ੌਕ ਨਾਲ ਖਾਂਦੇ ਸੀ ਅਸੀਂ ਨਾ ਆ ਕੇ ਉੱਥੇ ਇੱਕ ਹੋਟਲ ਦੇ ਚ ਮਤਲਬ ਬਣੇ ਹੁੰਦੇ ਨੇ ਜਿਹੜੇ ਉਹਨਾਂ ਦੇ ਸਟਾਲ ਤੇ ਬੈਠ ਗਏ ਉਹਦੇ ਬੱਚਿਆਂ ਨੂੰ ਅਸੀਂ ਜਦੋਂ ਲੈ ਕੇ ਦੇਤੇ ਤੇ ਵੀ ਮਤਲਬ ਬੱਚੇ ਖਾਣਾ ਸ਼ੁਰੂ ਹੀ ਕਰ ਰਹੇ ਸੀਗੇ ਤੇ ਇਹਨਾਂ ਨੂੰ ਨਾ ਉਹ ਜਿਹੜਾ ਝੂਲੇ ਵਾਲਾ ਸੀਗਾ ਉਹਨੇ ਕੀ ਕੀਤਾ ਉਹ ਤੇਰੀ ਆਂਟੀ ਦੀ ਗੁੱਤ ਨਾ
ਜਜ਼ਬਾ ਤੇਰੀ ਗੁੱਤ ਲਈ ਬੰਦਾ ਨਖੱਤਰ ਸਾਰੇ ਵੇਲੇ ਚ ਘੁਮਾਤੀ ਮੇਰੀ ਗੁੱਤ ਲੋਕੀ ਤਾਂ ਕਹਿੰਦੇ ਬੀਬੀਆਂ ਨੂੰ ਤੇ ਬੱਚਿਆਂ ਨੂੰ ਘੁਮਾਉਂਦੇ ਨੇ ਬਿਮਾਰੀ ਪੈਣੀ ਨੇ ਮੇਰੀ ਗੁੱਤ ਘੁਮਾਤੀ ਪਰ ਉਹ ਚੀਜ਼ ਦੇ ਤਾਂ ਸਾਡੇ ਭੁੱਲਦੀ ਵੀ ਹੈ ਨੀ। ਮੇਰਾ ਬੇਟਾ ਵੀ ਰੋਜ਼ ਕਹੂਗਾ ਮੰਮੀ ਜਸਪਾਲ ਆਂਟੀ ਦੀ ਤਾਂ ਜਦੋਂ ਅਸੀਂ ਮੇਲੇ ਚ ਕਿਤੇ ਜਾਂਦੇ ਹਾਂ ਨਾ ਉਦੋਂ ਸਾਡੇ ਉਹ ਗੱਲ ਬਹੁਤ ਯਾਦ ਆਉਂਦੀ ਹੈ ਕਿਉਂਕਿ ਜਸਪਾਲ ਆਂਟੀ ਦੀ ਗੁੱਤ ਦਾ ਮੇਲਾ ਘੁਮਾਤਾ ਸੀ ਅੰਕਲ। ਬਿਲਕੁਲ ਜੀ ਬਿਲਕੁਲ। ਸੋ ਵਾਕਈ ਮਾਨ ਆਂਟੀ ਬਹੁਤ ਸੋਹਣੀ ਯਾਦ ਤੁਸੀਂ ਸਾਂਝੀ ਕੀਤੀ। ਦੇਖੋ ਜਦੋਂ ਅਸੀਂ ਪੁਰਾਣੀਆਂ ਯਾਦਾਂ ਨੂੰ ਸਾਂਝਾ ਕਰਦੇ ਹਾਂ ਪੁਰਾਣੀਆਂ ਯਾਦਾਂ ਚ ਜਾਂਦੇ ਹਾਂ ਨਾ ਮੱਲੋ ਮੱਲੀ ਸਾਡੇ ਚਿਹਰਿਆਂ ਤੇ ਮੁਸਕਰਾਹਟ ਆ ਜਾਂਦੀ ਹੈ ਔਰ ਦਿਲੋਂ ਖੁਸ਼ੀ ਦੇ ਨਾਲ ਨਿਕਲਣ ਵਾਲੇ ਹਾਸੇ ਜਿਹੜੇ ਨਾ ਸਾਡੇ ਬੁੱਲਾਂ ਤੇ ਆ ਜਾਂਦੇ ਨੇ। ਸੋ ਵਾਕਈ ਬਹੁਤ ਵਧੀਆ ਲੱਗਿਆ। ਦੇਖੋ ਆਹ ਗੱਲ ਵੀ ਤੁਹਾਡੀ ਬਿਲਕੁਲ ਸਹੀ ਹੈ, ਜਦੋਂ ਬਾਲ ਛੋਟੇ ਹੋਣ ਸਹਾਰਾ ਲੈਣਾ ਪੈਂਦਾ ਨਾ ਫਿਰ ਨਕਲੀ ਬਾਲਾਂ ਦਾ ਤੇ ਫਿਰ ਨਕਲੀ ਬਾਲ ਪਤਾ ਨਹੀਂ ਕਦੋਂ ਕਿੱਥੇ ਕਿਹੜੇ ਵੇਲੇ ਸਾਥ ਛੱਡ ਜਾਂਦੇ ਨੇ। ਜਿੱਦਾਂ ਕਿ ਤੁਸੀਂ ਦੱਸਿਆ ਕਿ ਗੁੱਤ ਜਿਹੜੀ ਆ ਉਹ ਪੂਰੇ ਮੇਲੇ ਦੇ ਵਿੱਚ ਘੁੰਮ ਗਈ ਹੈ। ਸੋ ਪ੍ਰੋਗਰਾਮ ਦੇ ਨਾਲ ਜੁੜ ਗਏ ਨੇ ਜੀ ਇਸ ਵੇਲੇ ਸੁਰਜੀਤ ਜੀ ਬਹਿਰੀਨ ਤੋਂ, ਮਨਪ੍ਰੀਤ ਜੀ ਪਿੰਡ ਵਾਂਦਰ ਤੋਂ, ਬਿੰਦਰ ਕੌਰ ਭੈਣ ਜੀ ਬਠਿੰਡਾ ਤੋਂ ਆ ਰਹੇ ਨੇ ਤੁਹਾਡੇ ਸਾਰਿਆਂ ਨਾਲ ਸਾਂਝ ਬਣਾਵਾਂਗੇ। ਫਿਲਹਾਲ ਸੁਰਜੀਤ ਜੀ ਵੱਲ ਚੱਲਦੇ ਹਾਂ ਬਹਿਰੀਨ ਤੋਂ, ਕਿਉਂਕਿ ਉਹਨਾਂ ਕੋਲ ਲਿਮਿਟਡ ਟਾਈਮ ਹੁੰਦਾ। ਸੋ ਲਿਮਿਟਡ ਟਾਈਮ ਦੇ ਵਿੱਚ ਸਾਡੇ ਨਾਲ ਪਾਉਣਗੇ ਵਿਚਾਰਾਂ ਦੀ ਸਾਂਝ। ਸੋ ਸੁਰਜੀਤ ਜੀ ਸਵਾਗਤ ਪ੍ਰੋਗਰਾਮ 'ਚ। ਦੇਵ ਜੀ ਸ਼ੁਕਰੀਆ, ਥੈਂਕ ਯੂ ਤੁਸੀਂ ਜੀ ਟਾਈਮ ਦਿੱਤਾ। ਬਾਕੀ ਮੇਰੇ ਕੋਲ ਨਾ 2-4 ਮਿੰਟ ਹੀ ਹੁੰਦੇ ਆ ਤੇ ਮੈਂ ਬੜਾ ਭੱਜ ਕੇ ਲਾਣਾ ਆ ਜੀ ਤੇ ਫਟਾਫਟ ਚਲੋ। ਬਾਕੀ ਨਾ ਜੀ ਪੀਂਗ ਦਾ ਹੁਲਾਰਾ ਜਿਹੜਾ ਆ ਨਾ, ਝੂਲੇ ਜਿਹਨੂੰ ਕਹਿੰਦੇ ਆਪਾਂ, ਯਾਨੀ ਕਿ ਮੰਨ ਲਓ ਬੜਾ ਆਨੰਦ ਹੁੰਦਾ ਹੈ ਨਾ ਹੁਣ ਲੈਣ ਨੂੰ ਦਿਲ, ਹਾਲਾਂਕਿ ਹੁਣ ਲੈ ਸਕਦੇ ਹਾਂ, ਹੁਣ ਦਿਲ ਨਹੀਂ ਕਰਦਾ। ਜਦੋਂ ਛੋਟੇ ਛੋਟੇ ਹੁੰਦੇ ਸੀਗੇ ਨਾ ਉਸ ਟਾਈਮ ਬੜਾ ਦਿਲ ਕਰਦਾ ਹੁੰਦਾ ਸੀਗਾ, ਉਹ ਡਰ ਜਿਹਾ ਵੀ ਬੜਾ ਲੱਗਦਾ ਹੁੰਦਾ ਜਦੋਂ ਮਾਰਨਾ ਉੱਚੀ ਯਾਰ। ਸਾਡੇ ਦੱਸਦੇ ਆ ਵੀ ਸਾਡੇ ਛੋਟੇ ਛੋਟੇ ਭੂਆ ਸੀਗੇ ਨਾ ਬਣਾਇਓ ਪਾਇਓ, ਉਸ ਟਾਈਮ ਪਾਉਂਦੇ ਸੀ ਪੀਂਗਾਂ ਵੀ ਪਾਉਂਦੇ ਸੀਗੇ ਘਰ ਦੇ ਵਿੱਚ। ਤਾਂ ਸਾਡਾ ਨਾ ਇੱਕ ਘਰ ਦਾ ਨਿੰਮ ਐਨ ਟੋਭੇ ਦੇ ਕੰਢੇ ਹੁੰਦੀ ਸੀਗੀ, ਨਾਲ ਏਦਾਂ ਟੋਭਾ ਹੁੰਦਾ ਸੀਗਾ ਤੇ ਉਹ ਟਾਣਾ ਮੋਟਾ ਹੁੰਦਾ ਸੀਗਾ, ਮਗਰ ਨਾ ਜਦੋਂ ਉਹ ਜਾਂਦੇ ਸੀ ਇੱਧਰ ਨੂੰ ਟੋਭੇ ਚ ਨੂੰ ਵੀ ਜਾਂਦੀ ਸੀਗੀ ਨਾ ਏਦਾਂ ਛੋਟਾ ਜਿਹਾ ਤੇ, ਹਾਲਾਂਕਿ ਉਹ ਪਤਾ ਨੀ ਕਿੱਦਾਂ ਲੈਂਦੇ ਸੀ ਨਾ। ਸਾਡਾ ਵੀ ਦਿਲ ਕਰਨ ਵੀ ਅਸੀਂ ਛੋਟਾ ਜਿਹਾ, ਮੈਨੂੰ ਜਾਣੀ ਚੰਗੀ ਤਰ੍ਹਾਂ ਯਾਦ ਆ ਅਸੀਂ ਸਾਰੇ ਮੁੰਡੇ ਨੇ ਲਾ ਕੇ, ਅਸੀਂ ਕਿਹਾ ਵੀ ਅਸੀਂ ਅੱਜ ਪੀਂਘ ਚੜਾਣੀ ਆ। ਉਹ ਪਤਾ ਨੀ ਰੱਸਾ ਟੁੱਟਿਆ ਸੀ ਕੀ ਹਿਸਾਬ ਸੀਗਾ, ਪੱਟਾ ਜਿਹਾ ਰੱਖ ਕੇ ਨਾ ਜੀ ਉੱਪਰ ਖੜ ਕੇ, ਹੁਣ ਉਹ ਖੜ ਕੇ ਜਦੋਂ ਹਲਾਰਾ ਜਿਹਾ ਮਾਰਿਆ ਨਾ ਦੋ ਕੁ ਵਾਰ ਤਾਂ ਗਿਆ, ਤੀਜੀ ਵਾਰ ਨਾ ਜਦ ਗਈ ਉਧਰ ਨੂੰ ਕੰਠੇ ਦੇ ਮੂੰਹ ਭਾਰ ਬੜਾ ਮੂੰਹ ਉੱਤੇ ਕੱਚ ਕੁਝ ਬੜਾ ਮੋਟਾ ਪਿਆ ਸੀ ਸਾਡਾ ਬੁਰਾ ਹਾਲ। ਉਹਦੇ ਬਾਅਦ ਚੋਂ ਐਸਾ ਦਿਲ ਚ ਡਰ ਬੈਠਿਆ ਮੈਨੂੰ, ਬਥੇਰਾ ਹੀ ਕਹਿਣਾ ਆ ਪੀਂਘ ਚੜਾ ਝੂਠ ਲਾਇਆ ਜੋ ਨਾ ਬਈ ਮੈਂ ਉਹ ਤੋਂ ਬਾਅਦ ਚੋਂ ਨੀ, ਮੈਂ ਨੀ ਫਿਰ ਜੀ ਕਦੇ ਬੈਠਾ। ਮੇਰੇ ਐਸਾ ਦਿਲ ਬਚਪਨ ਚ ਇਹੋ ਜਿਹਾ ਦਿਲ ਡਰ ਬੈਠਿਆ ਨਾ, ਉਹ ਗਿਰਿਆ ਜਦੋਂ ਗਿਰਿਆ ਵੀ ਏਦਾਂ ਜਿੱਦਾਂ ਗੋਲੀ ਨੀ ਵੱਜਦੀ ਉਹ ਸਪੀਡ ਨਾਲ ਵੱਜਦੇ ਨਾ ਥੱਲੇ ਨੂੰ ਗਿਰਿਆ। ਉਸ ਤੋਂ ਬਾਅਦ ਚੋ ਜੀ ਹੁਣ ਨੀ, ਤੇ ਹੁਣ ਮੈਂ ਇੱਕ ਵਾਰ ਦੋਸਤਾਂ ਦੇ ਨਾਲ ਸੀਗਾ ਗਏ, ਉਹ ਜਿਹੜਾ ਗੋਲ ਜਿਹਾ ਨੀ ਉੱਪਰ ਘੁੰਮਦਾ ਤੇ ਮੈਨੂੰ ਕਹਿੰਦੇ ਮੈਂ ਮੈਂ ਤਾਂ ਨੀ ਜਾਣਾ ਵੀ ਮੇਰਾ ਤਾਂ ਦਿਲ ਹਲਕਾ ਭਾਈ ਵੀ ਆਪਾਂ ਐਵੇਂ ਕਹਿੰਦੇ ਮੈਂ ਉੱਥੇ ਰੌਲਾ ਜਿਹਾ ਪਾਈ ਜਾਣਾ ਵੀ ਮੈਂ ਤਾਂ ਜਾਣਾ ਨੀ। ਉਹ ਕਹਿੰਦਾ ਤੂੰ ਤਾਂ ਡਰਪੋਕ ਵਾ, ਉਹ ਚੜ ਗਏ ਜੀ ਅਜੇ ਦੋ ਕੀ ਗੇੜੇ ਹੋਣਾ ਕੂਕਾ ਮਾਰਨ ਤੇ ਬਾਅਦ ਚ ਰੌਲਾ ਜਦੋਂ ਥੱਲੇ ਆਏ ਨਾ ਉਹਨਾਂ ਦੇ ਰੋ ਰੋ ਕੇ ਅੱਖਾਂ ਚੋਂ ਪਾਣੀ ਆ ਰਿਹਾ ਬੁਰਾ ਹਾਲ, ਤੇ ਉਹ ਮੂੰਹ ਚ ਪਤਾ ਨੀ ਉਲਟ ਕੇ ਆ ਕੇ ਮੈਂ ਕਿਹਾ ਤੁਸੀਂ ਤਾਂ ਦਲੇਰ ਸੇ ਕੀ ਹੋ ਗਿਆ, ਕਹਿੰਦੇ ਚੰਗਾ ਹੋ ਗਿਆ ਤੂੰ ਨਹੀਂ ਗਿਆ। ਜਾਣੀ ਵਧੀਆ ਵੀ ਲੱਗਦਾ ਆ ਮਗਰ ਡਰ ਜਿਹਾ ਵੀ ਬਹੁਤ ਲੱਗਦਾ, ਆਨੰਦ ਵੀ ਆਉਂਦਾ ਆ ਵਧੀਆ ਹੁੰਦਾ। ਸੋ ਬਿਲਕੁਲ ਦੇਖੋ ਜੀ ਹੋਰ ਝੂਲੇ, ਹਾਂ ਕਿੰਨੀ ਵਧੀਆ ਚੀਜ਼ ਵੀ ਨੇ, ਡਰਾ ਵੀ ਦਿੰਦੇ ਨੇ ਪਰ ਜੀ ਫਿਰ ਵੀ ਕਹਿੰਦਾ ਕਿ ਬੈਠ ਜੀ 2 ਮਿੰਟ ਦੀ ਗੱਲ ਆ, ਪਰ ਉਹ 2 ਮਿੰਟ ਚ ਹਾਲਤ ਖਰਾਬ ਹੋ ਜਾਣੀ। ਉਹ ਦਿਲ ਜਿਹਾ ਹੁਣ ਮੇਰਾ ਬੱਚਾ ਆ ਉਹਨੂੰ ਡਰ ਨੀ ਲੱਗਦਾ, ਉਹ ਕਿੱਦਾਂ ਦੇ ਘੁੰਮਣ ਵਾਲੇ ਜਿਹੜੀ ਰੇਲ ਗੱਡੀਆਂ ਵਾਲੀਆਂ ਬੱਚੀ ਵੀ ਆ, ਉਹ ਸਪੈਸ਼ਲ ਜਾਣਗੇ ਲੁਧਿਆਣੇ ਜਾ ਕੇ ਉਹਦੇ ਵਿੱਚ ਉਹ ਜਿੰਨਾ ਜਿੰਨਾ ਮਰਜ਼ੀ ਆ
ਉਹ ਕਹਿੰਦੇ ਡੈਡੀ ਮਜ਼ਾ ਹੀ ਬਹੁਤ ਆਉਂਦਾ, ਮੈਂ ਤਾਂ ਦੇਖ ਕੇ ਡਰ ਲੱਗ ਜਾਂਦਾ, ਤੁਹਾਨੂੰ ਮਜ਼ਾ ਆਉਂਦਾ ਹੈ। ਜਾਣੀ ਕਿ ਕਈ ਉਹਨਾਂ ਨੂੰ ਕੋਈ ਫਰਕ ਨੀ ਹੈਗਾ, ਉਹ ਬੜੇ ਬੜੇ ਜਿਹੜੇ ਇਲੈਕਟ੍ਰੋਨਿਕ ਆ ਕਿੱਦਾਂ ਰੇਲ ਗੱਡੀ ਜੀ ਘੁੰਮਦੀ ਉੱਪਰ ਨੂੰ ਜਾਂਦੀ ਥੱਲੇ ਨੂੰ, ਉਹ ਤਾਂ ਕਦੇ ਪੁੱਠੀ ਵੀ ਹੋ ਜਾਂਦੀ ਹੈ, ਉਹ ਦੇਖ ਕੇ ਬੰਦੇ ਨੂੰ ਡਰ ਲੱਗਦਾ, ਔਰ ਉਹ ਬੱਚੇ ਨੂੰ ਡਰ ਲੱਗਦਾ ਮੇਰੇ ਨੂੰ, ਉਹ ਇੰਜੋਏ ਕਰਦਾ ਹੈ। ਬਹੁਤ ਬਹੁਤ ਸ਼ੁਕਰੀਆ ਸੁਰਜੀਤ ਜੀ। ਸੋ ਦੇਖੋ ਇਹ ਗੱਲਾਂ ਨੇ ਜੀ ਅੱਜ ਕੱਲ ਦੀ ਨਵੀਂ ਪੀੜ੍ਹੀ ਦੀਆਂ ਤੇ ਸਾਡੀ ਪੀੜ੍ਹੀ ਦੀਆਂ। ਵੈਸੇ ਮੈਨੂੰ ਤਾਂ ਖੁਦ ਝੂਲਿਆਂ ਦੇ ਨਾਮ ਤੋਂ ਡਰ ਲੱਗਦਾ, ਤੇ ਮੈਨੂੰ ਇਹ ਆਉਂਦਾ ਵੀ ਪੀਂਘ ਪੂੰਘ ਜੀ ਠੀਕ ਹੈ, ਹੌਲੀ ਹੌਲੀ ਜੇ ਝੂਲੇ, ਆ ਜਿਹੜੇ ਡਰਾਉਣੇ ਜੇ ਹੁੰਦੇ ਨਾ ਉੱਪਰ ਨੂੰ ਜਾਂਦੇ ਆ ਨੀਚੇ ਜੇ ਆ ਜਾਂਦੇ ਆ, ਇਹਦੇ ਵਾਕਈ ਜਾਨ ਕੱਢ ਦਿੰਦੇ ਆ। ਤੇ ਲਓ ਜੀ ਮਨਪ੍ਰੀਤ ਜੀ ਪਿੰਡ ਵਾਂਦਰ ਤੋਂ ਜੁੜੇ ਨੇ, ਚੱਲਦੇ ਆ ਮਨਪ੍ਰੀਤ ਜੀ ਵੱਲ, ਫਿਰ ਆਪਾਂ ਅਗਲੇ ਜਿਹੜੇ ਸਾਡੇ ਸਰੋਤਿਆ ਰਹੇ ਉਹਨਾਂ ਨਾਲ ਸਾਥ ਬਣਾਵਾਂਗੇ। ਮੱਖਣ ਜੀ ਫਰਾਂਸ ਤੋਂ, ਬਹੁਤ ਸਾਰੀਆਂ ਮਿਸ ਕਾਲ ਮੱਖਣ ਜੀ ਤੁਹਾਡੇ ਵੱਲ ਵੀ ਆਉਂਦੇ ਆ ਬਹੁਤ ਜਲਦ। ਤੇ ਮਨਪ੍ਰੀਤ ਜੀ ਸਵਾਗਤ ਪ੍ਰੋਗਰਾਮ ਚ। ਕੁਝ ਝੂਲੇ ਸੱਚ ਚ ਕਮਾਲ ਕਰਦੇ ਨੇ, ਜੋ ਹੁਣ ਝੂਲਾ ਨੀਂਦ ਦਾ ਆਉਂਦਾ ਉਹਦੇ ਵਿੱਚ ਝੂਲੇ ਮੈਨੂੰ ਬੜਾ ਹੈਰਾਨ ਕਰਦੇ ਨੇ, ਬੜਾ ਹੈਰਾਨ ਕਰਦੇ। ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਮਨਪ੍ਰੀਤ ਜੀ, ਬਹੁਤ ਸੋਹਣੀ ਗੱਲ ਕਹੀ ਹੈ। ਸੋ ਨੀਂਦ ਦਾ ਝੂਲਾ ਸਾਰਿਆਂ ਤੋਂ ਵਧੀਆ ਤੇ ਸਾਰਿਆਂ ਤੋਂ ਸੋਹਣਾ, ਜਿਨ੍ਹਾਂ ਨੂੰ ਇਹ ਝੂਲਾ ਨਹੀਂ ਆਉਂਦਾ ਨਾ ਉਹਨਾਂ ਨੂੰ ਪੁੱਛ ਕੇ ਦੇਖੀਏ ਕਿ ਨੀਂਦ ਕਿੰਨੀ ਜ਼ਰੂਰੀ ਹੁੰਦੀ ਹੈ ਜਦੋਂ ਗੋਲੀਆਂ ਦੇ ਨਾਲ ਨੀਂਦ ਲਿਆਉਣੀ ਪੈਂਦੀ ਹੋਵੇ। ਹਾਂਜੀ, ਕਹਿੰਦੇ ਨਾ ਕਦੇ ਵਾਰ ਆਪਾਂ ਕੁਰਸੀ ਤੇ ਬੈਠੇ ਨੇ, ਮੈਂ ਮਿੱਠਾ ਜਿਹਾ ਝੂਲਾ ਆਉਂਦਾ ਨੀਂਦ ਉਹ ਵਧੀਆ ਹੁੰਦਾ। ਇੱਕ ਜਦੋਂ ਆਪਾਂ ਬੱਸ ਚ ਸਫ਼ਰ ਕਰਦੇ ਹੁੰਦੇ ਉੱਥੇ ਝੂਲਾ ਜਾ ਮੈਂ ਜੋ ਡਰਾਈਵਰ ਤੋਂ ਮਾਰਦਾ ਬ੍ਰੇਕ ਜੇ, ਉਹ ਝੂਲਾ ਵਧੀਆ ਹੁੰਦਾ। ਹੋਰ ਦੇਖੋ ਬੱਸ ਦਾ ਡਰਾਈਵਰ ਫਿਰ ਬ੍ਰੇਕ ਮਾਰ ਕੇ ਨਾ ਝੂਲਿਆਂ ਤੋਂ ਉਡਾ ਦਿੰਦਾ ਵੀ ਉੱਠੋ ਉੱਠੋ ਇੱਥੇ ਉਹ ਝੂਲੇ ਨਹੀਂ ਲੈਣੇ। ਸਹੀ ਗੱਲ ਹੈ ਜੀ, ਤੇ ਝੂਲੇ ਜੀ ਵੈਸੇ ਮੈਨੂੰ ਝੂਲਿਆਂ ਤੋਂ ਲੱਗਦਾ ਬਹੁਤ ਡਰ। ਮੈਂ ਨੀ ਕਦੇ ਝੂਲੇ ਝਾਲਿਆਂ ਤੇ ਬੈਠੀ, ਮੈਂ ਬੱਚਿਆਂ ਨੂੰ ਤਾਂ ਬਿਠਾਇਆ ਵੀ ਹੋਇਆ ਮੇਲੇ ਮੁੰਡਿਆਂ ਤੇ, ਵੈਸੇ ਮੈਂ ਨੀ ਕਦੇ ਬੈਠੀ। ਹਾਂ ਜਿਹੜੇ ਝੂਲਾ ਮੈਂ ਪੀਂਘ ਬਹੁਤ ਚਟਾਈ ਆ। ਅੱਛਾ, ਪੀਂਘ ਤਾਂ ਅਸੀਂ ਬਸ ਜਦ ਕਰ ਲੈਂਦੇ ਸੀ ਜੋ ਟਾਹਣੀ ਨੂੰ ਪੈਰ ਲਾ ਕੇ ਆਉਣਾ ਤੇ ਬਸ ਉੱਥੋਂ ਤੀਕਰ ਚੜਾਈ ਹੈ, ਜਿੰਨਾ ਚਿਕਰ ਸਾਡਾ ਪੈਰ ਨੀ ਲੱਗਦਾ ਤੇ ਉਹ ਝੂਲੇ ਬੜੇ ਆਨੰਦ ਦਿੰਦੇ ਸੀਗੇ। ਚੰਡੋਲ ਹੋ ਗਏ ਜਾਂ ਫਿਰ ਕਿਸ਼ਤੀਆਂ ਹੋ ਗਈਆਂ, ਨਹੀਂ ਕਰ ਸਕਦੇ। ਜਦੋਂ ਛੋਟੇ ਬੱਚੇ ਹੁੰਦੇ ਸੀ ਆਪਾਂ ਨਾ ਮੰਜੇ ਨਾਲ ਬੰਨ੍ਹ ਦਿੰਦੇ ਸੀ ਕੱਪੜੇ ਦੀ ਬੱਗੀ ਜੀ, ਉਹ ਝੂਲੇ ਹੁਣ ਕਿਸੇ ਨੂੰ ਮਹਿਸੂਸ ਨੀ ਹੁੰਦੇ ਉਹਦੇ ਝੂਟੇ, ਵੈਸੇ ਛੋਟੇ ਬੱਚਿਆਂ ਲਈ ਉਹ ਝੂਟੇ ਬੜੇ ਹੀ ਆਨੰਦ ਵਾਲੇ ਹੁੰਦੇ ਸੀਗੇ। ਹਾਂ ਬਿਲਕੁਲ। ਔਰ ਮਨਪ੍ਰੀਤ ਜੀ ਉਹ ਛੋਟੇ ਬੱਚਿਆਂ ਦੇ ਲਈ ਆਪਾਂ ਹਮਕ, ਪਤਾ ਨੀ ਹੈਮਕ ਕਹਿੰਦੇ ਸ਼ਾਇਦ ਉਹਨੂੰ, ਤੇ ਅੱਜ ਕੱਲ ਤੇ ਵੱਡਿਆਂ ਲਈ ਵੀ ਆ ਗਿਆ, ਬਸ ਦਰਖਤ ਦੋ ਹੋਣੇ ਚਾਹੀਦੇ ਜਿਹ ਚ ਬੰਨਿਆ ਜਾਵੇ। ਹਾਂਜੀ ਹਾਂ, ਉਹ ਆ ਗਿਆ ਜੀ, ਆ ਗਿਆ। ਤੇ ਉਦੋਂ ਬਾਅਦ ਤਾਂ ਦੂਜੇ ਪੀਂਘੇ ਆ ਗਏ ਜੀ, ਤੇ ਵੈਸੇ ਉਹ ਝੂਲਾ ਬੱਚਿਆਂ ਲਈ ਜਦੋਂ ਬਣਾਉਂਦੇ ਸੀ ਨਾ ਬਜ਼ੁਰਗ ਬਹੁਤ ਵਧੀਆ ਰਹਿੰਦਾ ਸੀ। ਵਾਕਈ, ਔਰ ਬੱਚੇ ਸੇਫ ਵੀ ਰਹਿੰਦੇ ਸੀ ਔਰ ਸੌ ਵੀ ਜਾਂਦੇ ਸੀ ਔਰ ਡਿੱਗਦੇ ਡੁੱਗਦੇ ਵੀ ਨਹੀਂ ਸੀ, ਸ਼ਰਾਰਤਾਂ ਤੋਂ ਟਿਕੇ ਰਹਿੰਦੇ ਸੀ। ਬਿਲਕੁਲ ਜੀ। ਸੋ ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ ਜੀ, ਬਹੁਤ ਸੋਹਣੀਆਂ ਗੱਲਾਂ ਦੀ ਸਾਂਝ, ਬਹੁਤ ਸੋਹਣੀ ਰਚਨਾ ਤੇ ਕਮਾਲ। ਤੇ ਲਓ ਜੀ ਹੁਣ ਸਾਡੇ ਨਾਲ ਪਰਮਿੰਦਰ ਖਹਿਰਾ ਜੀ ਜੁੜੇ ਨੇ ਟੋਰੰਟੋ ਤੋਂ, ਬੜੇ ਦਿਨਾਂ ਬਾਅਦ ਅੱਜ ਸਾਨੂੰ ਪਰਮਿੰਦਰ ਜੀ ਦੀ ਆਵਾਜ਼ ਜਿਹੜੀ ਆ ਸੁਣਨ ਨੂੰ ਮਿਲੇਗੀ। ਚੱਲਦੇ ਆ ਫਿਰ ਪਰਮਿੰਦਰ ਖਹਿਰਾ ਜੀ ਵੱਲ। ਸੋ ਸਵਾਗਤ ਪਰਮਿੰਦਰ ਜੀ ਪ੍ਰੋਗਰਾਮ ਚ। ਹਾਂਜੀ ਗਗਨ ਜੀ ਸਤਿ ਸ੍ਰੀ ਅਕਾਲ, ਨਾਲੇ ਹੈਪੀ ਨਿਊ ਈਅਰ। ਹਾਂਜੀ ਜੀ ਬਿਲਕੁਲ, ਬਹੁਤ ਜਲਦੀ ਹੋ ਗਿਆ ਹੈਪੀ ਨਿਊ ਈਅਰ ਪਰਮਿੰਦਰ ਜੀ। ਹਲੇ ਮਹੀਨਾ ਹੀ ਦੂਜਾ ਚੜਿਆ ਵਾ। ਚਲੋ ਬਿਲਕੁਲ, ਬਸ ਮੈਂ ਗਿਆ ਸੀ ਆਸਟ੍ਰੇਲੀਆ ਤੇ ਮੁੜ ਕੇ ਆ ਕੇ ਦਿੱਲੀ। ਬਿਲਕੁਲ ਪਰਮਿੰਦਰ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਹਾਡੇ ਨਾਲ ਤੁਹਾਡੀਆਂ ਤਸਵੀਰਾਂ ਦੇ ਜ਼ਰੀਏ ਅਸੀਂ ਵੀ ਆਸਟ੍ਰੇਲੀਆ ਘੁੰਮਿਆ, ਸਾਡੇ ਸਰੋਤਿਆਂ ਨੇ ਵੀ ਆਸਟ੍ਰੇਲੀਆ ਘੁੰਮਿਆ, ਤੇ ਆਸਟ੍ਰੇਲੀਆ ਦੇ ਬਰਡਸ ਜਿਹੜੇ ਆ ਉਹ ਵੀ ਬਹੁਤ ਸੋਹਣੇ ਤੁਸੀਂ ਨਾਲ ਲੈ ਕੇ ਆਏ ਹੋ ਕੈਮਰੇ 'ਚ ਕੈਦ ਕਰਕੇ। ਹਾਂਜੀ, ਉਹ ਸ਼ੇਅਰਿੰਗ ਇਜ਼ ਕੇਅਰਿੰਗ ਆਉਂਦੇ ਹੁੰਦੇ ਆ ਨਾ। ਚਲੋ ਜੀ, ਤੇ ਇੱਕ ਬੰਦਾ ਜਾਂਦਾ ਵਾ, ਚਲੋ ਬਾਕੀ ਸਾਰੇ ਉਹਦਾ ਤਸਵੀਰਾਂ ਰਾਹੀਂ ਆਨੰਦ ਮਾਣ ਲੈਂਦੇ ਹਨਾ, ਜੀ ਕਰ ਲੈਣਾ ਚਾਹੀਦਾ। ਤੇ ਗਗਨ ਜੀ, ਉਹ ਨਾ ਸਕੂਲ ਦੇ ਵਿੱਚ ਦੋ ਤਰ੍ਹਾਂ ਦੇ ਝੂਲੇ ਹੁੰਦੇ ਸੀ, ਇੱਕ ਉਹ ਗੋਲ ਘੁੰਮਦਾ ਸੀ ਨਾ, ਔਰ ਇੱਕ ਜਿਹੜਾ ਇੱਕ ਬੰਨੇ ਤੁਸੀਂ ਬਹਿ ਜਾਂਦੇ ਆ, ਦੂਸਰੇ ਬੰਨੇ ਉੱਚੇ ਚਲਿਆ ਜਾਂਦਾ, ਤੁਸੀਂ ਕਰਦੇ ਆ ਹਨਾ ਜੀ। ਤੇ ਉਦੋਂ ਨਾ ਕੋਸ਼ਿਸ਼ ਇਹ ਹੁੰਦੀ ਸੀ ਵੀ ਅਗਲੇ ਬੰਨੇ ਨਾ ਉਹਨੂੰ ਸੁੱਟਿਆ ਜਾਵੇ।
ਉਹ ਹੌਲੀ ਹੌਲੀ ਕਰਕੇ ਨਾ ਇੱਕਦਮ ਠਾ ਕਰਦਾ ਥੱਲੇ ਮਾਰਨਾ, ਤੇ ਜੇ ਅਗਲੇ ਨੇ ਹੱਥ ਨਹੀਂ ਸੀ ਨਾ ਘੁੱਟ ਕੇ ਫੜੇ ਹੁੰਦੇ ਤੇ ਉਹ ਡਿੱਗ ਪੈਂਦਾ। ਕਈ ਵਾਰੀ ਸੱਟਾਂ ਵੀ ਲੱਗਦੀਆਂ ਸੀ ਤੇ ਫਿਰ ਪੀਟੀ ਸਰ ਕੋਲੋਂ ਛਤਰੌਲ ਵੀ ਹੁੰਦੀ ਹੁੰਦੀ ਸੀ ਹਨਾ, ਬਚਪਨ ਸੀਗਾ। ਤੇ ਜਿਹੜਾ ਉਹ ਦੂਜਾ, ਇਹ ਵੀ ਹੁੰਦਾ ਸੀ ਵੀ ਕਈ ਵਾਰ ਵਜਨ ਜ਼ਿਆਦਾ ਕਰਕੇ ਦੂਜੇ ਨੂੰ ਉੱਪਰ ਹੀ ਟੰਗ ਦਿੱਤਾ ਜਾਂਦਾ ਸੀ, ਉਹ ਫਿਰ ਚਿੱਕਾ ਚਲਾਉਣ ਕਿ ਵੀ ਮੈਨੂੰ ਥੱਲੇ ਤਾਰੋ। ਬਚਪਨ ਚ ਕਿੰਨੀਆਂ ਸ਼ਰਾਰਤਾਂ ਕਰੀ ਦੀਆਂ। ਤੇ ਮੇਰਾ ਖਿਆਲ ਅੱਜ ਕੱਲ ਮਾਹੌਲ ਏਦਾਂ ਦਾ ਹੋ ਗਿਆ ਵਾ ਵੀ ਮਾਪੇ ਆ ਕੇ ਤੇ ਸਕੂਲ ਵਾਲਿਆਂ ਦਾ ਗਲ ਫੜ ਦਿੰਦੇ ਆ ਵੀ ਭਾਈ ਇਹ ਸਾਡੇ ਬੱਚੇ ਨਾਲ ਏਦਾਂ ਕੀ ਹੋਇਆ ਵੇਲੋ। ਉਦੋਂ ਕਿੰਨੀ ਕੁੱਟ ਪੈਂਦੀ ਸੀ ਟੀਚਰਾਂ ਕੋਲੋਂ, ਹੁਣ ਤੇ ਉਹ ਇਹ ਵੀ ਨੀ ਕਿਸੇ ਨੂੰ ਕੋਈ ਟੀਚਰ ਕਹਿ ਸਕਦਾ ਹਨਾ, ਬਰਦਾਸ਼ਤ ਪਾਵਰ ਰਹਿ ਨੀ ਗਈ ਲੋਕਾਂ ਚ। ਪਰਮਿੰਦਰ ਜੀ ਉਸ ਵੇਲੇ ਤੇ ਜਿਹੜੇ ਸਾਡੇ ਟੀਚਰ ਹੁੰਦੇ ਸੀ ਸਾਡਿਆਂ ਤੋਂ ਹੀ ਆਪਣੇ ਤੋਂ ਹੀ ਡੰਡੇ ਜਿਹੜੇ ਆ ਕਢਵਾ ਕੇ ਰੱਖਦੇ ਸੀ ਤੂਤ ਦੀਆਂ ਛਟੀਆਂ ਦੇ, ਔਰ ਲੱਭ ਲੱਭ ਕੇ ਲਿਆਉਣੇ ਗੋਲ ਗੋਲ ਡੰਡੇ। ਉਹ ਪੀਡੀ ਸਰ ਨੇ ਕਹਿਣਾ ਵੀ ਹਾਕੀ ਆਪਣੀ ਮਰਜ਼ੀ ਦੀ ਲਿਆ, ਤੈਨੂੰ ਉਹਦੇ ਨਾਲ ਹੀ ਕੁੱਟਣਾ ਵਾ। ਬਿਲਕੁਲ ਜੀ, ਤੇ ਵੇਖੋ ਉਹ ਕੁੱਟ ਦਾ ਨਤੀਜਾ ਵਾ ਵੀ ਅਸੀਂ ਠੀਕ ਹੈ, ਮਤਲਬ ਸਾਡੇ ਜਿੱਥੇ ਪਹੁੰਚੇ ਆ ਨਾ ਉਹਨਾਂ ਦੀ ਬਦੌਲਤੀ ਹੈ ਨਾ, ਡਿਸਿਪਲਿਨ ਕਰਕੇ ਰਹੇ। ਫਿਰ ਉਹ ਜਿਹੜਾ ਗੋਲ ਘੁੰਮਦਾ ਹੁੰਦਾ ਸੀ ਨਾ, ਉਹ ਵੀ ਜੇ ਕੋਈ ਚੜ ਜਾਣਾ ਵਿਚਾਰਾ ਅਣਜਾਣ, ਕੋਸ਼ਿਸ਼ ਹੁੰਦੀ ਸੀ ਵੀ ਇਹਨੂੰ ਵੀ ਨਾ ਗੋਲ ਗੋਲ ਕਰ ਦੇ, ਇਹਨੂੰ ਤੇਜ਼ ਨਾ ਕਰੀ ਜਾਓ ਵਿਚਾਰਾ ਡਿੱਗ ਪਵੇ ਹਨਾ। ਤੇ ਫਿਰ ਜਦੋਂ ਸਾਈਕਲ ਤੇ ਜਾਂਦੇ ਹੁੰਦੇ ਸੀ, ਜੇ ਕਿਸੇ ਮਗਰ ਕਿਸੇ ਨੇ ਬਹਿ ਜਾਣਾ ਸਾਈਕਲ ਜਾਣ ਜਾਣ ਕੇ ਹੀ ਉਹਨੂੰ ਹਿਲਾਉਣਾ ਵੀ ਉਹ ਮਗਰਲੇ ਕੈਰੀਅਰ ਤੋਂ ਡਿੱਗ ਪਏ ਹਨਾ। ਤੇ ਇੱਥੇ ਨਾ ਗਗਨ, ਇੱਥੇ ਵੰਡਰਲੈਂਡ ਹੈਗਾ ਟੋਰਾਂਟੋ, ਔਰ ਇੱਕ ਸੀਐਨ ਟਾਵਰ ਜੀ। ਸੀਐਨ ਟਾਵਰ 147 ਮੰਜ਼ਿਲਾ ਉੱਚਾ, ਅੱਧਾ ਕਿਲੋਮੀਟਰ ਤੋਂ ਉੱਪਰ ਉੱਚਾ ਵਾ ਹਨਾ। ਉਹਦੇ ਉੱਤੇ ਨਾ ਉੱਪਰ ਜਾ ਕੇ ਤੇ ਸ਼ੀਸ਼ੇ ਦਾ ਫਰਸ਼ ਆ, ਤੇ ਮੈਂ ਨੀ ਪੰਗਾ ਲੈਂਦਾ ਹੁੰਦਾ ਹਨਾ ਵੀ ਛੱਡੋ ਪਰੇ ਐਵੇਂ ਕਿਤੇ ਹਨਾ। ਹਾਲਾਂਕਿ ਉਹ ਕਹਿੰਦੇ ਆ ਵੀ ਇੱਥੇ ਛੇ ਹਿੱਪੋ ਜਿਹੜੇ ਆ ਨਾ, ਜੇ ਛੇ ਹਿੱਪੋ ਵੀ ਆ ਜਾਣ ਤੇ ਫਿਰ ਵੀ ਨੀ ਟੁੱਟਦਾ। ਤੇ ਪਰ ਉਹ ਮੇਰੀ ਬੇਟੀ ਛੋੜੀ ਜੀ ਸੀ, ਉਹਨੇ ਮੇਰਾ ਹੱਥ ਫੜ ਕੇ ਨਾ ਪਾਪਾ ਆ ਜਾਓ, ਤੇ ਮੈਂ ਫਿਰ ਉਹ ਡਰ ਜਿਹਾ ਲਾਇਆ ਉੱਚੀਆਂ ਥਾਵਾਂ ਦਾ ਨਾ। ਫਿਰ ਵੰਡਰਲੈਂਡ ਦੇ ਵਿੱਚ ਰੋਲਰ ਕੋਸਟਰ ਆ, ਹੋਰ ਕਈ ਏਦਾਂ ਇੱਕ ਟਾਵਰ ਜਿਹਾ ਵਾ ਉਹ ਲੈ ਜਾਂਦੇ ਤੁਹਾਨੂੰ ਕਿੰਨੀ ਉੱਚੀ ਤੇ ਇੱਕਦਮ ਠਾਹ ਨੂੰ ਸੁੱਟਦੇ ਆ। ਉਹ ਮੈਂ ਕਿਹਾ ਕਾਹਨੂੰ ਪੰਗਾ ਲੈਣਾ ਵਾ, ਜ਼ਿੰਦਗੀ ਇੱਕ ਵਾਰੀ ਮਿਲਦੀ ਆ ਹਨਾ। ਪਰ ਉਹ ਬੱਚਿਆਂ ਦੇ ਸਾਥ ਕਰਕੇ ਹੌਲੀ ਹੌਲੀ ਸਾਰੇ ਡਰ ਲਾਏ ਹਨਾ। ਤੇ ਉਹ ਜਿਹੜਾ ਜਦੋਂ ਤੁਸੀਂ ਇਹੋ ਜਿਹੇ ਝੂਲੇ ਤੇ ਚੜ੍ਹਦੇ ਆ ਨਾ, ਇੱਕ ਜਿਹੜਾ ਬਲੱਡ ਰਸ਼ ਹੁੰਦਾ ਨਾ ਤੁਹਾਡਾ, ਜਿਹੜੀ ਖੂਨ ਦਾ ਦੌਰਾ ਤੇਜ਼ ਹੁੰਦਾ, ਉਹ ਮਤਲਬ ਉਹਦਾ ਮਜ਼ਾ ਹੀ ਹੋਰ ਆ ਹਨਾ। ਫਿਰ ਜੀ ਕਰਦਾ ਦੁਬਾਰਾ ਚੱਲੀਏ ਦੁਬਾਰਾ ਚੱਲੀਏ। ਤੇ ਹੁਣ ਉਹ ਇੱਕ ਇੱਥੇ ਰੋਲਰ ਕੋਸਟਰ ਆ, ਉਹ ਵੀ ਬਹੁਤ ਉੱਚਾ, ਤੇ ਉਹ ਜਦੋਂ ਉੱਪਰ ਜਾ ਕੇ ਠਾਹ ਨੂੰ ਆਉਂਦਾ ਨਾ, ਉਹ ਇੰਜ ਲੱਗਦਾ ਵੀ ਇਹਨੇ ਤੁਹਾਨੂੰ ਚਲਾ ਕੇ ਸੀਟ ਤੋਂ ਨਾ ਅੱਧਾ ਕਿਲੋਮੀਟਰ ਪਰੇ ਮਾਰਨਾ। ਤੇ ਉਦੋਂ ਫਿਰ ਹਾਸਾ ਵੀ ਆਉਂਦਾ ਵਾ, ਤੇ ਉਦੋਂ ਨਾ ਜੀ ਕਰਦਾ ਵਾ ਵੀ ਚੀਕਾਂ ਵੀ ਮਾਰੀਆਂ ਜਾਣ, ਸਾਰੇ ਮਾਰਦੇ ਹੁੰਦੇ ਹਨਾ, ਪਰ ਬੰਦਾ ਦਾ ਯਾਰ ਸਿਆਣੇ ਬਿਆਣੇ ਬੰਦੇ ਹਨ। ਫਿਰ ਇੱਕ ਨਾ ਗਲੇਲ ਵਰਗਾ, ਇੱਥੇ ਗਲੇਲ ਵਰਗਾ ਇੱਕ ਬਹੁਤ ਵਧੀਆ ਲੰਮਾ ਜਗਾੜ ਜਿਹਾ ਵਾ, ਉਹ ਆਪਣਾ ਮੁੰਡਾ ਸੀਗਾ ਯੰਗ, ਤੇ ਉਹ ਪੰਗਾ ਲੈ ਲਿਆ ਉਹਨੇ। ਉਹ ਜਦੋਂ ਉਹਨਾਂ ਥੱਲਿਓ ਤਾਂ ਨੂੰ ਛੱਡਿਆ ਨਾ ਮਿਜ਼ਾਈਲ ਦੇ ਵਾਂਗੂ, ਜਿੱਦਾਂ ਗਲੇਲ ਚੋਂ ਆਪਾਂ ਢੀ ਜਾਂਦੀ ਆ, ਉਹ ਵਿਚਾਰੇ ਦੀ ਪੱਗ ਕਿਤੇ, ਤੇ ਉਹ ਆਪ ਹਨਾ ਉਹ ਸੀਟ ਨਾ ਬੰਨਿਆ ਸੀ। ਤੇ ਉਹ ਆ ਵੀ ਇਹ ਥ੍ਰਿਲ ਸੀਕਰ ਕਹਿੰਦੇ ਹਨ। ਇੱਕ ਲਾਸ ਵੇਗਸ ਦੇ ਵਿੱਚ ਨਾ ਤਾਂ ਗਗਨ, ਉੱਥੇ ਇੱਕ ਟਾਵਰ ਆ ਬਹੁਤ ਵੱਡਾ, ਉਹਦੇ ਤੇ ਇੱਕ ਰਾਈਡ ਏਦਾਂ ਦੀ ਨਾ ਰੋਲਰ ਕੋਸਟਰ, ਉਹ ਕੰਢੇ ਤੇ ਲੈ ਜਾਂਦੇ ਆ, ਤੇ ਫਿਰ ਉਹ ਠਾਹ ਨੂੰ ਤੁਹਾਨੂੰ ਲਮਕਾ ਦਿੰਦੇ ਟਾਵਰ ਤੋਂ ਬਹੁਤ ਉੱਚਾ। ਉਦੋਂ ਫਿਰ ਨਾ ਮੇਰਾ ਇੱਕ ਦੋਸਤ ਆ, ਉਹ ਕਹਿੰਦਾ ਹੁੰਦਾ ਦਾ ਵੀ ਵੀਰ ਅੱਜ ਤੇ ਹਾਰਟ ਖੁੱਲ ਗਿਆ ਹਨਾ। ਵੇਖੋ ਐਂਟਰਟੇਨਮੈਂਟ ਲਈ ਬਹੁਤ ਕੁਝ ਬਣਾਇਆ ਵਾ, ਤੇ ਬੜੀਆਂ ਵੇਖੋ ਇਹਦੇ ਨਾਲ ਯਾਦਾਂ ਵਾ ਬਸਤਾ ਵਾ। ਥੈਂਕ ਯੂ ਤੁਹਾਡਾ ਜੀ, ਸਾਰਿਆਂ ਨੂੰ ਸ਼ੁਭ ਸ਼ਾਵਾਂ, ਜੁੜੇ ਵਾਸਤੇ ਰਹੋ। ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ। ਸੋ ਬਹੁਤ ਸੋਹਣੀਆਂ ਯਾਦਾਂ ਦੇ ਵਿੱਚ ਤੁਸੀਂ ਸਾਨੂੰ ਲੈ ਕੇ ਗਏ। ਸੋ ਬਿਲਕੁਲ ਦੇਖੋ, ਰੋਲਰ ਕੋਸਟਰ ਕਿੰਨੇ ਕਿੰਨੇ ਡੇਂਜਰਸ ਝੂਲੇ ਆ ਗਏ ਆ, ਸੋ ਜਿਹੜੇ ਵਾਕਈ ਸਾਨੂੰ ਥ੍ਰਿਲਿੰਗ ਦੀ ਦੁਨੀਆ ਦੇ ਵਿੱਚ ਲੈ ਕੇ ਜਾਂਦੇ ਨੇ, ਔਰ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਬੜਾ ਸੋਹਣਾ ਅਹਿਸਾਸ ਕਹਿ ਸਕਦੇ ਆ। ਪਰ ਹਾਂ, ਇਹ ਅਹਿਸਾਸ ਨਾ ਜਿਹੜੇ ਪੱਕੇ ਦਿਲ ਵਾਲੇ ਹੁੰਦੇ ਆ ਉਹਨਾਂ ਵਾਸਤੇ ਆ, ਜਿਹੜੇ ਮੇਰੇ ਵਰਗੇ ਹੁੰਦੇ ਆ ਨਾ ਡਰਨ ਵਾਲੇ, ਉਹਨਾਂ ਵਾਸਤੇ ਇਹ ਅਹਿਸਾਸ ਮੈਨੂੰ ਲੱਗਦਾ ਚੰਗਾ ਨਹੀਂ ਹੋਊਗਾ, ਅਤੇ ਮੈਨੂੰ ਤਾਂ ਕੋਈ ਕਹੇ ਨਾ ਮੈਂ ਤਾਂ ਵੀ ਨਾ ਰੋਲਰ ਕੋਸਟਰ 'ਤੇ ਜਾਵਾਂ। ਪਰ ਹਾਂ, ਦੂਜੇ ਲੋਕਾਂ ਨੂੰ ਵੇਖ ਕੇ ਮਨ ਡਰਦਾ ਜ਼ਰੂਰ ਹੈ। ਸੋ ਸਾਡੇ ਨਾਲ ਇੱਕ ਹੋਰ ਸਰੋਤੇ ਜੁੜੇ ਨੇ, ਵੇਖਦੇ ਹਾਂ ਜੀ ਕੌਣ ਨੇ। ਸਵਾਗਤ ਜੀ ਪ੍ਰੋਗਰਾਮ 'ਚ। ਹੈਲੋ ਬੇਟੇ, ਹੁਣ ਏਅਰ ਹੋ? ਹਾਂਜੀ ਬਿਲਕੁਲ ਔਨ ਏਅਰ ਆ, ਤੁਸੀਂ ਕੌਣ ਬੋਲ ਰਹੇ? ਰੇਡੀਓ ਕਰਨ ਪ੍ਰਦੇਸ਼ੀ ਸਾਰੀ ਟੀਮ ਨੂੰ, ਮੈਂ ਮਨਿੰਦਰ ਸਿੰਘ ਬੋਲਦਾ ਜਵਾਰਕੇ ਤੋਂ, ਮਾਨਸਾ ਤੋਂ ਜੀ। ਸਾਰੀ ਟੀਮ ਨੂੰ ਭਾਈ, ਜਿਹੜਾ ਤੁਹਾਡੀ ਸਮੁੱਚੀ ਟੀਮ ਹੈਗੀ ਰੇਡੀਓ ਚੰਦ ਪ੍ਰਦੇਸ਼ੀ ਦੀ, ਬਹੁਤ ਹੀ ਮਤਲਬ ਕਿ
ਇੰਟਰਸਟਿੰਗ ਤੇ ਗੁਣਕਾਰੀ ਪ੍ਰੋਗਰਾਮ ਤੁਸੀਂ ਦਿੰਦੇ ਹੋ, ਇਹਦੇ ਵਾਸਤੇ ਵਧਾਈ। ਦੂਜਾ ਇਹ ਹੈ ਜਾਂ ਅੱਜ ਤੁਸੀਂ ਜਿਹੜਾ ਵਿਸ਼ਾ ਰੱਖਿਆ ਗਾ ਅੱਜ ਚੂਲਾ ਜੀ, ਉਹ ਪਹਿਲਾ ਚੂਲਾ ਦੇਖੋ ਜੀ ਹੁੰਦਾ ਸੀ ਬੱਚਿਆਂ ਨੂੰ ਮਾਂ ਪਿਓ ਨਿੱਕਾ ਜਿਹਾ ਇੱਕ ਮਿਸਤਰੀ ਨੂੰ ਲਿਆ ਕੇ ਇੱਥੋਂ ਐਨ ਆਪਦੀ ਨਿਗਰਾਨੀ ਹੈ ਨਿੱਕਾ ਝੂਲਾ ਲਿਆਉਂਦੇ ਸੀਗੇ। ਉਸ ਤੋਂ ਬਾਅਦ ਝੂਲੇ ਦਾ ਹੋ ਗਿਆ ਵਪਾਰੀਕਰਨ, ਵਪਾਰੀਕਰਨ ਐਸਾ ਹੋਇਆ ਵੀ ਮਤਲਬ ਉਹ ਝੂਲਾ ਰੈਡ ਕ੍ਰਾਸ ਦੇ ਮੇਲਿਆਂ ਚ ਆਉਣ ਲੱਗ ਗਿਆ ਤੇ ਵੱਡੇ ਵੱਡੇ ਥਾਵਾਂ ਤੇ ਮੇਲੇ ਲੱਗਣ ਲੱਗ ਗਏ ਰੈਡ ਕ੍ਰਾਸ ਦੇ। ਉਹਦੇ ਵਿੱਚ ਬੜੀਆਂ ਘਟਨਾਵਾਂ ਮੇਰੇ ਯਾਦ ਨੇ, ਸਾਡੇ ਮਾਨਸਾ ਦੇ ਵਿੱਚ ਇੱਕ ਵਾਰੀ ਝੂਲਾ ਝੋਲ ਬਹੁਤ ਕੋਈ 40 ਫੁੱਟ ਉਹਦੀ ਉਚਾਈ ਝੂਲੇ ਦੀ ਹੈ, ਥੱਲੋਂ ਜਾ ਕੇ ਜਾਂਦੇ ਸੀਗੇ ਤੇ ਉਹ ਕਿਤੇ ਗੜਬੜਾ ਆ ਗਈ ਉਹਦੇ ਵਿੱਚ ਮਸ਼ੀਨ ਦੇ ਵਿੱਚ, ਉਹ ਛੱਡ ਕੇ ਸਾਰਾ ਹੀ ਮਤਲਬ ਮੇਲੇ ਵਾਲੇ ਭੱਜ ਗਏ, ਉਹ ਭੱਜੀ ਜਾਵੇ ਭੱਜੀ ਜਾਵੇ ਭੱਜੀ ਜਾਵੇ, ਕੋਈ ਉਹਨੂੰ ਮਤਲਬ ਅੱਗੇ ਕੰਟਰੋਲ ਕਰਨ ਵਾਲਾ ਵਾ ਈਵਨ ਇਹ ਸੀਗਾ ਵੀ ਮਤਲਬ ਜੇ ਉਹਦੇ ਚ ਕੋਈ ਹਾਦਸਾ ਹੋ ਜਾਵੇ ਬੜਾ ਖਤਰਨਾਕ ਹੁੰਦਾ, ਪਰੰਤੂ ਕਿਸੇ ਦਲੇਰ ਬੰਦੇ ਨੇ ਜਾ ਕੇ ਉਹਦੇ ਵਿੱਚ ਰੋਡ ਜਾ ਕੇ ਫਸਾਈ, ਫੇਰ ਉਹ ਜਾ ਕੇ ਮਤਲਬ ਕੰਟਰੋਲ ਹੋਇਆ। ਇਵੇਂ ਚ ਕੋਈ ਮਤਲਬ ਮੇਰੇ ਯਾਦ ਹੈਗਾ ਤੇ ਘਰਾਚੋ ਮੇਲਾ ਸੀ ਇੱਕ ਆਪਣਾ ਪੰਜਾਬੀ ਮੇਲਾ, ਉਹਦੇ ਵਿੱਚ ਮਤਲਬ ਅਸੀਂ ਲਾ ਲਓ ਕਹਿੰਦੇ ਮਚਿਓਰ ਲਾ ਲਓ ਜਾਂ ਅਸੀਂ ਵੱਡੀ ਉਮਰ ਦੇ ਪੰਜ ਸੱਤ ਇੱਕ ਦੋ ਬੱਚੇ ਮੇਰੇ ਨਾਲ ਸੀਗੇ ਤੇ ਅਸੀਂ ਵੱਡੀ ਉਮਰ ਦੇ ਉਹਦੇ ਝੂਲੇ ਚ ਬਹਿ ਗਏ ਤੇ ਉਹਨੇ ਘੁਮਾਇਆ ਜਾਂ ਸਾਨੂੰ ਨਾ ਮਤਲਬ ਇੱਕ ਮੈਂ ਨੋਟ ਕੀਤਾ ਲਾਸਟ ਦਾ ਜਿਹੜਾ ਮੇਰੀ ਸਾਈਡ ਤੇ ਉਹ ਸੀਗਾ ਨਾਟੋ ਦਾ ਤੇ ਜਿਹੜਾ ਖੁੱਲਿਆ ਪਿਆ ਤੇ ਮੈਂ ਤਾਂ ਡਰ ਗਿਆ ਮਤਲਬ ਕਿ ਬੜੀ ਮੇਰੇ ਤੇ ਦਹਿਸ਼ਤ ਪਈ, ਚਲੋ ਕੁਦਰਤੀ ਉਹ ਬਚਤ ਰਹਿ ਗਈ ਤੇ ਮੈਂ ਆਉਣ ਸਾਰਾ ਮਤਲਬ ਖੜਾ ਆਇਆ ਤੇ ਉਹਨੂੰ ਮੈਂ ਤਾੜਿਆ ਵੀ ਮਹਾਂ ਤੁਸੀਂ ਯਾਰ ਮਰਵਾਓਗੇ ਤੁਸੀਂ ਜੇ ਹਾਦਸਾ ਹੋ ਜਾਂਦਾ। ਇਸ ਕਰਕੇ ਜਿਹੜੇ ਪਹਿਲਾਂ ਵਾਲੇ ਝੂਲੇ ਸੀਗੇ ਪਿਆਰ ਦੇ ਝੂਲੇ ਸੀ ਤੇ ਜਿਹੜੇ ਬਾਅਦ ਚ ਝੂਲੇ ਨੇ ਵੱਡੇ ਵੱਡੇ ਉਹ ਕਮਰਸ਼ੀਅਲ ਝੂਲੇ ਬਣ ਗਏ। ਇਸ ਕਰਕੇ ਝੂਲੇ ਦਾ ਇਤਿਹਾਸ ਬਹੁਤ ਹੀ ਲੰਮਾ ਵੀ ਹੈ ਤੇ ਪਿਆਰਾ ਵੀ ਹੈ। ਦੇਖੋ ਬਿਲਕੁਲ ਮਨਿੰਦਰ ਜੀ, ਬਹੁਤ ਸੋਹਣੀਆਂ ਗੱਲਾਂ ਤੇ ਇੱਕ ਬਹੁਤ ਹੀ ਵੱਖਰਾ ਪੱਖ ਜਿਹੜਾ ਇਸ ਮੰਚ ਤੇ ਤੁਸੀਂ ਲੈ ਕੇ ਆਏ ਹੋ। ਸੋ ਬਿਲਕੁਲ ਸੇਫਟੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੁੰਦੀ ਹੈ, ਜਦੋਂ ਇਹਦਾ ਖਿਆਲ ਨਹੀਂ ਰੱਖਿਆ ਜਾਂਦਾ ਤਾਂ ਨੁਕਸਾਨ ਵੀ ਬਹੁਤ ਹੁੰਦਾ ਤੇ ਝੂਲਿਆਂ ਦਾ ਵਪਾਰੀਕਰਨ ਜਦੋਂ ਹੋ ਗਿਆ ਨਾ ਤਾਂ ਫਿਰ ਇਹਨਾਂ ਝੂਲਿਆਂ ਦੇ ਵਿੱਚ ਝੂਟਿਆਂ ਦਾ ਨਿਗਾਸ ਖਤਮ ਹੋ ਗਿਆ, ਡਰ ਨਾਲ ਜੁੜ ਗਿਆ ਤੇ ਡਰ ਦੇ ਨਾਲ ਨਾਲ ਜਿਹੜਾ 24 ਘੰਟੇ ਮਨ ਦੇ ਵਿੱਚ ਤੁਹਾਡੇ ਇੱਕ ਕਹਿੰਦੇ ਹਊਆ ਵੀ ਬਣਿਆ ਰਹਿੰਦਾ ਕਿ ਹਾਏ ਕਿਤੇ ਕੋਈ ਹਾਦਸਾ ਨਾ ਵਾਪਰ ਜੇ, ਹਾਏ ਕੁਛ ਹੋ ਨਾ ਜਾਵੇ। ਸੋ ਬਹੁਤ ਬਹੁਤ ਸ਼ੁਕਰੀਆ ਮਨਿੰਦਰ ਜੀ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ, ਸਾਂਝ ਪੜਾਉਣ ਦੇ ਲਈ ਤੇ ਸਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ। ਮੱਖਣ ਜੀ ਫਰਾਂਸ ਤੋਂ ਆ ਗਏ ਨੇ, ਮੱਖਣ ਜੀ ਸਵਾਗਤ ਪ੍ਰੋਗਰਾਮ ਚ। ਹਾਂਜੀ ਭੈਣ ਜੀ ਸਤਿ ਸ੍ਰੀ ਅਕਾਲ ਜੀ, ਮੈਂ ਫਰਾਂਸ ਤੋਂ ਮੱਖਣਪੁਰੇ ਵੱਲ ਬੋਲਦਾ ਜੀ। ਸਤਿ ਸ੍ਰੀ ਅਕਾਲ ਤੇ ਸਵਾਗਤ। ਜਿੱਦਾਂ ਭੈਣ ਜੀ ਮੈਨੂੰ ਬੱਚੇ ਨਾ ਹਰ ਸਾਲ ਗਰਮੀਆਂ ਜਾਂ ਛੁੱਟੀ ਨਿਆਣੇ ਜਾਈਦਾ ਘੁਮਾਉਣ, ਮੈਨੂੰ ਉੱਥੇ ਜੀ ਹਰ ਸਾਲ ਇਹ ਧੱਕੇ ਨਾਲ ਹੀ ਚਾੜ ਦਿੰਦੇ, ਪਰ ਮੈਂ ਉੱਥੋਂ ਰੋਂਦਾ ਹੀ ਆਉਂਦਾ ਨਾ, ਮੈਂ ਬਹੁਤ ਡਰਦਾ ਜ਼ਿਆਦਾ ਡਰਦਾ ਮੈਂ ਤਾਂ। ਅੱਛਾ ਮੈਨੂੰ ਲੱਗਦਾ ਫਿਰ ਤੁਹਾਡਾ ਨਾ ਡਰ ਦੂਰ ਕਰਨ ਲਈ ਲਿਜਾਂਦੇ ਹੋਣੇ ਤੁਹਾਨੂੰ ਹਰ ਸਾਲ। ਇਨੀ ਪਹਿਲਾਂ ਜੀ ਪਲਾਨ ਬਣਾ ਲੈਂਦੇ ਆ ਵੀ ਇਸ ਦੇ ਇੱਥੇ ਝੂਟੇ ਤੇ ਚਾੜਨਾ ਹੈ ਤੇ ਇਸ ਤੋਂ ਵੀ ਜਿੱਦਾਂ ਮਰਦੀ ਹੈ ਨਾ ਚਾੜ ਦੇਣਾ ਬਸ। ਅੱਛਾ ਫਿਰ ਹਾਲਤ ਤੇ ਬਹੁਤ ਖਰਾਬ ਹੁੰਦੀ ਹੋਣੀ ਤੁਹਾਡੀ। ਬਸ ਦੋ ਕੁ ਵਾਰੀ ਚੜਿਆ ਮੈਂ ਮੁੜ ਕੇ, ਮੈਂ ਕਿਹਾ ਮੈਂ ਤੁਹਾਡੀ ਥੱਲਿਓ ਖੜ ਕੇ ਵੀਡੀਓ ਬਣਾਉਣਾ ਆ, ਤੁਸੀਂ ਚੜੋ ਤੁਸੀਂ ਛਾਲਾ ਮਾਰੋ ਤੁਸੀਂ ਚਲੋ। ਕਿਆ ਬਾਤ ਹੈ। ਸੋ ਵਾਕਈ ਮੱਖਣ ਜੀ ਗੱਲ ਤੇ ਤੁਹਾਡੀ ਸਹੀ ਹੈ, ਜਦੋਂ ਬੱਚੇ ਧੱਕਾ ਕਰਨ ਤੇ ਫਿਰ ਬੰਦਾ ਕੀ ਕਰੇ ਹਨਾ, ਕਈ ਵਾਰ ਅਸੀਂ ਫਸ ਜਾਂਦੇ ਹਾਂ। ਤੁਹਾਨੂੰ ਮੈਂ 2012 ਦੀ ਖਬਰ ਮੈਂ ਤੁਹਾਨੂੰ ਦੱਸਦਾ, ਮੈਂ ਇਹ ਟੀਵੀ ਤੇ ਦੇਖੀ ਸੀ ਖਬਰ, ਇਹ ਜਲੰਧਰ ਦੀ ਆ। ਜਿੱਦਾਂ ਆਪਣੇ ਭੈਣਾਂ ਕੋਈ ਨਾ ਬਾਲ ਖੁੱਲੇ ਛੱਡ ਦਿੰਦੀਆਂ ਏਦਾਂ ਚਲ ਚਲ ਜਾਂਦੀਆਂ ਏਦਾਂ ਘੁੰਮਣ ਫਿਰਨ, ਬਿਲਕੁਲ ਉਹ ਕਿਤੇ ਉਹਨੇ ਬੱਚੇ ਨੂੰ ਛੱਡ ਕੇ ਤੇ ਆਪ ਚ ਲੱਗੇ ਵੀ ਮੈਂ ਚਲੋ ਉੱਥੇ ਝੂਟੇ ਝਾਟੇ ਚੰਡੋਲ ਹੋ ਗਿਆ ਜਲੰਧਰ ਗਏ ਪ੍ਰੋਗਰਾਮ ਹੋ ਗਏ ਉੱਥੇ ਗਏ ਹੋ ਗਏ, ਬਿਲਕੁਲ ਉਹਦੇ ਕਿਤੇ ਬਾਲ ਖੁੱਲੇ ਸੀ ਤੇ ਬਾਲ ਜੀ ਉਹਦੇ ਵਿੱਚ ਫਸ ਗਿਆ ਕਾਹੇ ਚ, ਬਿਲਕੁਲ ਉਹ ਜੀ ਉਹਦੇ ਕੋਲ ਸੈਰਾ ਦੀ ਉਹਦੀ ਖੋਪੜੀ ਲੈ ਗਈ ਜੀ ਉਹਦੀ। ਬਿਲਕੁਲ ਮੱਖਣ ਜੀ ਤੁਸੀਂ ਸਹੀ ਗੱਲ ਕਰ ਰਹੇ ਹੋ, ਪਿਛਲੇ ਦਿਨਾਂ ਦੀ ਗੱਲ ਹੀ ਹੈ ਮੇਰੇ ਖਿਆਲ ਚ, ਇਹ ਚੰਡੀਗੜ੍ਹ ਜਾਂ ਜਲੰਧਰ ਦੋਨਾਂ ਚੋਂ ਕਿਸੇ ਇੱਕ ਸ਼ਹਿਰ ਦੇ ਨਾਲ ਜੁੜੀ ਹੋਈ ਖਬਰ ਹੈ। ਸੋ ਵਾਕਈ ਬੜੀ ਦੁਖਦਾਇਕ ਖਬਰ ਸੀ ਕਿਉਂਕਿ ਉਹ ਜਿਹੜੀਆਂ ਇਲੈਕਟ੍ਰੋਨਿਕ ਕਾਰਾਂ ਹੁੰਦੀਆਂ ਨੇ ਉਹਦੇ ਵਿੱਚ ਜਿਹੜਾ ਇਹ ਬਾਲ ਆਏ ਸੀ। ਸੋ ਗੱਲ ਬਿਲਕੁਲ ਸਹੀ ਹੈ, ਸੇਫਟੀ ਬਹੁਤ ਜ਼ਰੂਰੀ ਹੈ, ਪਰ ਜਦੋਂ ਸੇਫਟੀ ਦਾ ਖਿਆਲ ਨਹੀਂ ਰੱਖਿਆ ਜਾਂਦਾ ਤਾਂ ਫਿਰ ਨੁਕਸਾਨ।
ਬਹੁਤ ਵੱਡਾ ਹੁੰਦਾ। ਹਾਂਜੀ ਬਹੁਤ ਜ਼ਿਆਦਾ ਹੈ, ਜਿੱਦਾਂ ਉਹ ਵਾਲ ਖੁੱਲੇ ਜਿੱਦਾਂ ਚੁੰਨੀ ਹੋਈ ਵਾਲ ਹੋਏ, ਇਹ ਪੁਰਾਣੀ ਖਬਰ ਯਾਦ ਆ, ਮੈਂ ਸੁਣੀ ਚੇਤਾ ਮੈਨੂੰ ਉਹ ਜਾਣ ਕੇ, ਕਹਿੰਦੇ ਇੰਨਾ ਬਹੁਤ ਜ਼ਿਆਦਾ ਉਹ ਤੇ ਦੇਖ ਨਹੀਂ ਹੁੰਦਾ ਸੀ ਉੱਥੇ ਏਡਾ ਵੱਡਾ ਐਕਸੀਡੈਂਟ ਹੋਇਆ ਸੀ। ਬਿਲਕੁਲ ਜੀ ਬਿਲਕੁਲ ਮੱਖਣ ਜੀ, ਸੋ ਵਾਕੇ ਇੱਕ ਦੁਖਦਾਈ ਖਬਰ ਜਿਹੜੀ ਝੂਲਿਆਂ ਦੇ ਐਡਵੈਂਚਰ ਦੇ ਨਾਲ ਜੁੜੀ ਹੋਈ ਹੈ। ਸੋ ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਹਮੇਸ਼ਾ ਦਿਲ ਨੂੰ ਦਹਿਲਾ ਕੇ ਵੀ ਰੱਖ ਦਿੰਦੀਆਂ ਨੇ। ਆ ਪਿੱਛੇ ਜੇ ਵੀ ਇੱਕ ਹਾਦਸਾ ਜਿਹੜਾ ਇਸੇ ਤਰੀਕੇ ਦਾ ਹੋਇਆ ਸੀ ਝੂਲੇ ਦੇ ਵਿੱਚੋਂ, ਇੱਕਦਮ ਬਹੁਤ ਸਾਰੇ ਲੋਕ ਜਿਹੜੇ ਆ ਥੱਲੇ ਗਿਰੇ ਸੀਗੇ, ਪਰ ਸ਼ੁਕਰ ਹੈ ਕਿ ਕਿਸੇ ਦੀ ਜਾਨ ਦਾ ਨੁਕਸਾਨ ਨਹੀਂ ਹੋਇਆ ਸੀ। ਸੋ ਵਾਕਈ ਝੂਲੇ ਡਰਾਉਂਦੇ ਵੀ ਨੇ। ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਤੁਸੀਂ ਜੁੜੇ, ਸਾਂਝ ਬਣਾਈ। ਸੋ ਦਵਿੰਦਰ ਕੌਰ ਧਾਲੀਵਾਲ ਜੀ ਕੈਲੀਫੋਰਨੀਆ ਤੋਂ ਪ੍ਰੋਗਰਾਮ ਦੇ ਨਾਲ ਸਾਂਝ ਬਣਾਉਣ ਦੀ ਕੋਸ਼ਿਸ਼ ਦੇ ਵਿੱਚ, ਪਰ ਸਮਾਂ ਹੁਣ ਗਿਣਤੀ ਦਾ ਬੱਚਾ ਸਾਡੇ ਕੋਲ। ਮੈਂ ਸੁਨੇਹੇ ਪੜ੍ਹਦਾ ਤੁਹਾਡੇ, ਕਿਉਂਕਿ ਮੇਰੇ ਕੋਲ ਸੁਨੇਹੇ ਬਹੁਤ ਸਾਰੇ ਪਹੁੰਚੇ ਹੋਏ ਆ। ਸੁਰਜੀਤ ਸਿੰਘ ਔਲਖ ਜੀ ਪ੍ਰੋਗਰਾਮ ਦੇ ਨਾਲ ਨੇ। ਜਸਪਾਲ ਆਂਟੀ ਜੀ ਮੇਲੇ ਦੇ ਵਿੱਚ ਗੁੱਤ ਘੁਮਾਉਣ ਵਾਲੀ ਗੱਲ ਬਹੁਤ ਵਧੀਆ ਯਾਦ ਲੱਗੀ, ਧੰਨਵਾਦ ਜੀ। ਸੁਰਜੀਤ ਸਿੰਘ ਔਲਖ ਰਾਮਿਆਣਾ ਫਰੀਦਕੋਟ ਤੋਂ, ਤੇ ਨਾਲ ਨਾਲ ਕਹਿ ਰਹੇ ਆ ਜੀ ਗਗਨਦੀਪ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਪ੍ਰੋਗਰਾਮ ਰੁਕ ਰੁਕ ਕੇ ਚੱਲ ਰਿਹਾ। ਸੋ ਮੈਨੂੰ ਲੱਗਦਾ ਤੁਹਾਡੇ ਕੋਲ ਨੈਟਵਰਕ ਦੀ ਦਿੱਕਤ ਹੋਊਗੀ। ਖੈਰ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਆਪਾਂ ਰਿਕਾਰਡਿੰਗ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਰਿਕਾਰਡਿੰਗ 'ਚ ਤੁਸੀਂ ਪੂਰੇ ਪ੍ਰੋਗਰਾਮ ਨੂੰ ਸੁਣ ਸਕਦੇ ਹੋ। ਤੇ ਅੱਛਾ ਇੱਕ ਗੱਲ ਦਾ ਖਿਆਲ ਰੱਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਯੂਟਿਊਬ ਲਿੰਕ 'ਤੇ। ਤੇ ਜਗਸੀਰ ਜੀ ਪ੍ਰੋਗਰਾਮ ਦੇ ਨਾਲ ਜੁੜੇ ਨੇ ਜੀ। ਜਗਸੀਰ ਜੱਗੀ, ਗੁਰਦਿੱਤ ਸੋਤਾ, ਸ਼ਗਨਪ੍ਰੀਤ ਸੋਤਾ, ਲਖਵਿੰਦਰ ਸੋਤਾ, ਦਵਿੰਦਰ ਸੋਤਾ, ਪਿੰਡ ਚੱਕ ਬਖਤੂ, ਟਿੱਬੀਆਂ ਬਸਤੀ, ਜ਼ਿਲ੍ਹਾ ਬਠਿੰਡਾ ਤੋਂ ਪ੍ਰੋਗਰਾਮ ਪਸੰਦ ਆਇਆ, ਸ਼ੁਕਰੀਆ। ਦਵਿੰਦਰ ਕੌਰ ਧਾਲੀਵਾਲ ਜੀ ਪ੍ਰੋਗਰਾਮ ਦੇ ਨਾਲ ਅਮੈਰੀਕਾ ਤੋਂ, ਹੈਲੋ ਸਵੀਟੀ, ਝੂਲੇ ਕਿਆ ਬਾਤ ਹੈ, ਕਹਿੰਦੇ ਬਹੁਤ ਝੂਲੇ ਝੂਲੇ ਨੇ। ਸੋ ਬਹੁਤ ਬਹੁਤ ਸ਼ੁਕਰੀਆ, ਤੇ ਵਾਕਈ ਝੂਲੇ ਤਾਂ ਆਪਾਂ ਝੂਲੇ ਨੇ। ਰਾਮਜੀਤ ਖੰਗੂੜਾ ਜੀ ਪ੍ਰੋਗਰਾਮ ਦੇ ਨਾਲ, ਸਤਿ ਸ਼੍ਰੀ ਅਕਾਲ ਗਗਨ ਜੀ, ਨਾਈਸ ਟੋਪਿਕ, ਵਾਜੀ ਵਾਜਾ, ਸੁਰਿੰਦਰ ਜੀ ਬਹੁਤ ਖੂਬ, ਮਨਪ੍ਰੀਤ ਜੀ ਕਿਆ ਬਾਤ ਹੈ, ਸਾਰਿਆਂ ਦੀਆਂ ਗੱਲਾਂ ਬਹੁਤ ਵਧੀਆ। ਬੀ ਸਿੰਘ ਕੁਹਾਰ ਜੀ ਪ੍ਰੋਗਰਾਮ ਦੇ ਨਾਲ, ਲੇਖਕ, ਕੈਮਰਾਮੈਨ, ਫਿਲਮੀ ਅਦਾਕਾਰ ਬੀ ਸਿੰਘ ਕੁਹਾਰ, ਪਿੰਡ ਕੁਹਾਰ ਵਾਲਾ ਤੋਂ, ਕਹਿੰਦੇ ਝੂਲੇ ਬਹੁਤ ਵਧੀਆ। ਵਿਸ਼ਾ ਗਗਨਦੀਪ ਕੌਰ ਭੈਣ ਜੀ, ਮੈਂ ਤਾਂ ਸਿਰਫ ਪਿੰਗ ਉੱਤੇ ਹੀ ਨਜ਼ਾਰੇ ਲਏ ਸੀ, ਮੇਲਿਆਂ ਦੇ ਵਿੱਚ ਤਾਂ ਝੂਲੇ ਵੱਡੇ ਦਿਲ ਵਾਲਾ ਹੀ ਝੂਟ ਸਕਦਾ ਹੈ। ਕਦੀ ਮੇਰਾ ਤਾਂ ਹੌਂਸਲਾ ਹੀ ਨਹੀਂ ਪਿਆ, ਨੈਟਵਰਕ ਠੀਕ ਨਹੀਂ ਹੈ ਤਾਂ ਸੁਨੇਹਾ ਹੀ ਪੜ੍ਹ ਦਿਓ, ਅੱਜ ਕਾਲ ਜਿਹੜੀ ਹੈ ਨਹੀਂ ਲੱਗ ਰਹੀ ਹੈ। ਸੋ ਬਿਲਕੁਲ ਗੱਲ ਤੁਹਾਡੀ ਸਹੀ, ਅੱਜ ਨੈਟਵਰਕ ਦੀ ਦਿੱਕਤ ਕਾਫੀ ਸਾਰੇ ਸਰੋਤੇ ਆ ਜਿਹਨਾਂ ਕੋਲ ਆ ਰਹੀ ਹੈ, ਪਰ ਮੇਰੇ ਕੋਲ ਅੱਜ ਨੈਟਵਰਕ ਸਹੀ ਹੈ। ਤੇ ਸੁਰਜੀਤ ਜੀ ਬਹਿਰੀਨ ਤੋਂ ਬਹੁਤ ਸਾਰੀਆਂ ਸਤਿ ਸ਼੍ਰੀ ਅਕਾਲ ਪਹੁੰਚੀਆਂ ਨੇ। ਭੀਮ ਸੈਨ ਜੀ ਵੱਲੋਂ ਵੀ ਸਾਡੇ ਕੋਲ ਚਾਰ ਮੈਸੇਜਸ ਪਹੁੰਚ ਚੁੱਕੇ ਨੇ। ਪਰਮਿੰਦਰ ਖਹਿਰਾ ਜੀ ਵੱਲੋਂ ਵੀ ਸੁਨੇਹਾ, ਕਹਿੰਦੇ ਜਸਵਿੰਦਰ ਜੀ ਬਹਿ ਜਾ ਕਰਾਈ ਜਾਂਦੇ। ਸੋ ਬਿਲਕੁਲ ਜਸਵਿੰਦਰ ਜੀ ਤੇ ਗਾਇਕ ਬਣਦੇ ਜਾ ਰਹੇ ਨੇ, ਨਵੀਂ ਉਪਾਧੀ ਲੈਂਦੇ ਜਾ ਰਹੇ ਨੇ ਪ੍ਰੋਗਰਾਮ 'ਚ ਪਰਮਿੰਦਰ ਜੀ। ਸੁਖਵਿੰਦਰ ਸੁੱਖਿਆ ਜੀ ਬਠਿੰਡਾ ਤੋਂ ਪ੍ਰੋਗਰਾਮ ਦੇ ਨਾਲ ਨੇ ਜੀ। ਔਰ ਰਾਮ ਸਿੰਘ ਜੀ ਫੁੱਲੋ ਮਿੱਠੀ ਤੋਂ ਕਹਿੰਦੇ ਆ, ਕਿੰਨਾ ਵਧੀਆ ਵਿਸ਼ਾ, ਦੋ ਅੱਖਰਾਂ ਦਾ ਨਾਮ ਝੂਲਾ, ਕਿੰਨੀ ਵਧੀਆ ਗੱਲਬਾਤ ਹੋ ਰਹੀ ਹੈ ਸਾਰਿਆਂ ਦੇ ਵੱਲੋਂ, ਕਿਆ ਬਾਤ ਹੈ, ਕਮਾਲ ਕਰੀ ਜਾਂਦੇ ਨੇ ਸਾਰੇ। ਖੁਸ਼ਪ੍ਰੀਤ ਕੌਰ ਜੀ ਦਬੜੀ ਖਾਨਤ, ਅੱਜ ਪਹਿਲੀ ਵਾਰ ਸਾਨੂੰ ਆਵਾਜ਼ ਸੁਣਨ ਨੂੰ ਮਿਲੀ, ਕਿਆ ਬਾਤ ਹੈ, ਸਤਿ ਸ਼੍ਰੀ ਅਕਾਲ ਗਗਨ ਜੀ, ਹਾਜ਼ਰੀ ਕਬੂਲ ਕਰੋ, ਵਿਸ਼ਾ ਝੂਲੇ ਬਹੁਤ ਵਧੀਆ। ਤੇ ਇਹ ਮੈਸੇਜ ਰਸ਼ਪਾਲ ਜੀ ਦਾ ਜੀ, ਕਹਿੰਦੇ ਆ ਲੰਡਨ ਆਈ ਵਾਲੇ ਝੂਲੇ ਮੈਨੂੰ ਇਸ ਵੇਲੇ ਸਾਫ਼ ਦਿਖਾਈ ਦੇ ਰਿਹਾ ਜੀ, ਜਿਹੜਾ ਮੇਰੇ ਕੰਮ ਦੀ ਜਗ੍ਹਾ ਤੋਂ 1-2 ਕਿਲੋਮੀਟਰ ਦੀ ਦੂਰੀ 'ਤੇ ਆ। ਕਿਆ ਬਾਤ ਹੈ ਰਸ਼ਪਾਲ ਜੀ, ਤੁਹਾਡੀ ਇਹਨਾਂ ਸ਼ਬਦਾਂ ਦੇ ਨਾਲ, ਤੁਹਾਡੀ ਇਹਨਾਂ ਗੱਲਾਂ ਦੇ ਨਾਲ ਅਸੀਂ ਵੀ ਦੇਖੋ ਤੁਹਾਡਾ ਲੰਡਨ ਆਈ ਵੇਖ ਲਿਆ। ਕਹਿੰਦੇ ਮੈਂ ਲੰਡਨ ਆਈ ਝੂਲੇ ਦੀ ਅੱਖ ਦੇ ਨਾਲ 2 ਵਾਰ ਲੰਡਨ ਦੇ ਦਰਸ਼ਨ ਕੀਤੇ ਨੇ, ਬਹੁਤ ਹੀ ਧੀਮੀ ਰਫ਼ਤਾਰ ਦੇ ਨਾਲ ਚੱਲਣ ਵਾਲੇ ਇਸ ਝੂਲੇ ਦੇ ਵਿੱਚ ਬਹੁਤ ਆਨੰਦ ਮਿਲਦਾ। ਜਗਦੇਵ ਜੀ ਬਾਰਸੀਲੋਨਾ ਤੋਂ, ਗਗਨ ਭੈਣ ਬਹੁਤ ਸੋਹਣਾ ਵਿਸ਼ਾ, ਬਹੁਤ ਸੋਹਣੀਆਂ ਗੱਲਾਂ ਸਾਰਿਆਂ ਦੀਆਂ, ਸ਼ੁਕਰੀਆ। ਹਰਦਿਆਲ ਜੀ ਵੀ ਪ੍ਰੋਗਰਾਮ ਦੇ ਨਾਲ, ਮਲਕੀਤ ਜੀ ਘੋੜਿਆਣਾ ਤੋਂ, ਹਰਜਿੰਦਰ ਜੀ ਛਿੰਦਾਪੱਤੀ ਸੁੱਖੂ ਤੋਂ ਪ੍ਰੋਗਰਾਮ ਦੇ ਨਾਲ, ਕਹਿੰਦੇ ਆ ਜੀ ਰਚਨਾ ਭੇਜੀ ਆ, ਹੁਣ ਸਮਾਂ ਨਹੀਂ, ਮਾਫ਼ੀ ਚਾਹੂੰਗੀ। ਜਸਵੀਰ ਜੱਸੀ, ਗਗਨ, ਸੋਨੀ, ਜੈਸਮੀਨ, ਰੇਖਾ ਇਹਨਾਂ ਦੇ ਨਾਲ ਨੇ। ਸੁਖਪਾਲ ਜੀ ਨੱਥ ਰੋਡ ਤਲਵੰਡੀ ਸਾਬੋ ਤੋਂ, ਸਤਿ ਸ਼੍ਰੀ ਅਕਾਲ ਗਗਨ ਜੀ, ਅੱਜ ਦਾ ਵਿਚਾਰ ਬਹੁਤ ਵਧੀਆ, ਆਵਾਜ਼ ਰੁਕ ਰੁਕ ਕੇ ਆ ਰਹੀ ਹੈ। ਸੁਖਪਾਲ ਸਿੰਘ ਨੈਸ਼ਨਲ ਕਲੋਨੀ ਗਲੀ ਨੰਬਰ 12 ਬਠਿੰਡਾ ਤੋਂ। ਦਲਵੀਰ ਜੀ ਟੋਰੈਂਟੋ ਕੈਨੇਡਾ ਤੋਂ, ਬਹੁਤ ਸੋਹਣਾ ਵਿਸ਼ਾ, ਬਹੁਤ ਵਧੀਆ ਗੱਲਬਾਤ ਸਾਰਿਆਂ ਦੀ। ਜਗਦੀਸ਼ ਰਾਏ ਗਰਗ ਜੀ ਅਵਤਾਰ ਜੀ ਦੇਹਰਾਦੂਨ ਤੋਂ, ਕਮਲਜੀਤ ਜੀ ਰਮੀਦੀ ਤੋਂ, ਔਰ ਅਹਿਮਦਗੜ੍ਹ ਮੰਡੀ ਤੋਂ ਮੁਹੰਮਦ ਅਨਵਰ ਅੰਸਾਰੀ ਜੀ, ਗਿਆਨ ਗੁਲਾਟੀ ਜੀ, ਜਰਨੈਲ ਜੀ, ਸਰਬਜੀਤ ਢਿੱਲੋ ਜੀ, ਵਿਨੀ ਪੈਕਤੁਰਾ, ਕੇਸ਼ ਜੀ, ਇੰਦਰਜੀਤ ਜੀ ਥਾਈਲੈਂਡ ਤੋਂ, ਤਮਾਮ ਸਰੋਤਿਆਂ ਦਾ ਧੰਨਵਾਦ ਜਿਹੜੇ ਅੱਜ ਦੇ ਇਸ ਪ੍ਰੋਗਰਾਮ 'ਚ ਚੱਲੇ ਸਾਡੇ ਨਾਲ। ਹੁਣ ਗਗਨਦੀਪ ਚਾਹੇਗੀ ਇਜਾਜ਼ਤ, ਪ੍ਰੋਗਰਾਮ ਦਾ ਯੂਟਿਊਬ ਲਿੰਕ ਪਹੁੰਚਦਾ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਹੁਣ ਦਿਓ ਇਜਾਜ਼ਤ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦੀ।